हेलो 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 सब तो पहला प्रेस क्लब दे विच कसरत सारी प्रेस साहिबां सारे नू जय गुरदेव धन गुरदेव असी धन्नवादी सरुची प्रेस क्लब दा कि जिन्हां ने साडी गल सरकार तक और जिहड़े समाज दे विच कुछ जात पात की धारणा अंदर रख के बैठे ने वो धारणा खत्म करने के लिए उन्हां तक साडी गल पहुंचाउण जा रहे ने असी कोट एंड कोट धन्नवाद करते हैं समुची प्रेस क्लब का। सो साथियों पिछले दिनी 13 मई मेरा नाम डॉक्टर सतीश सोमन रविदासिया कह रविदास खलास चमारा ग्रुप ये प्रेसिडेंट पिछले दिनी साढ़े नाल अलग अलग जथेबंदियां जो समुचिया जथेबंदियां ਉਹਨਾਂ ਦਾ ਸਾਂਝਾ ਗਰੁੱਪ ਬਣਾਇਆ ਗਿਆ ਕਹਿ ਰਵਿਦਾਸ ਕਲਾਸ ਚਮਾਰਾ ਜਿਵੇਂ ਗ੍ਰੇਟ ਚਮਾਰ ਇੰਟਰਨੈਸ਼ਨਲ ਰਵਿਦਾਸੀਆ ਫੇਸਬੁੱਕ ਕਮਿਊਨਿਟੀ ਰਵਿਦਾਸੀਆ ਧਰਮ ਪ੍ਰਚਾਰ ਕਮੇਟੀ ਬਲਾਕ ਲਾਂਬੜਾ ਤੇ ਬਾਬਾ ਅਮਰਜੀਤ ਰਵਿਦਾਸੀਆ ਜੀ ਸਵਾਮੀ ਬਲਰਾਮ ਜੀ ਬੂਟਾ ਮੰਡੀ ਧਾਮ ਤੋਂ ਔਰ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਤੋਂ ਬੇਗਮਪੁਰਾ ਟਾਈਗਰ ਫੋਰਸ ਅਲੱਗ ਅਲੱਗ ਜਥੇਬੰਦੀਆਂ ਦੇ ਇੱਕ ਇੱਕ ਨੁਮਾਇੰਦਾ ਜਿਹੜਾ ਸਾਰੇ ਸਾਡੇ ਵਿੱਚ ਪਹੁੰਚੇ ਨੇ ਗੁਰੂ ਰਵਿਦਾਸ ਫੋਰਸ ਤੋਂ ਸੁਰਿੰਦਰ ਰਵਿਦਾਸੀਆ ਜੀ ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪਿਛਲੇ ਦਿਨੀ ਕਹਿਣ ਨੂੰ ਤਾਂ ਗੱਲ ਇੱਕ ਨਵੀਂ ਹੈ ਕਿ 13 ਤਰੀਕ ਨੂੰ ਲੈਟਰ ਜਾਰੀ ਹੋਈ 13 ਮਈ ਨੂੰ 2024 ਨੂੰ, ਲੇਕਿਨ ਜਿਸ ਮਨਸ਼ਾ ਦੇ ਨਾਲ ਇਹ ਲੈਟਰ ਸ਼੍ਰੀ ਹਰਿਮੰਦਰ ਸਾਹਿਬ ਦੇ ਹੈੱਡ ਗ੍ਰੰਥੀ ਗਿਆਨੀ ਰਘਵੀਰ ਸਿੰਘ ਜੀ ਹੁਣਾਂ ਵੱਲੋਂ ਜਾਰੀ ਕੀਤੀ ਗਈ ਹੈ, ਇਹ ਲੈਟਰ ਤੇ ਜੋ ਕਾਰਜ ਹੈ ਉਹ ਪਿਛਲੇ ਕਾਫੀ ਸਮੇਂ ਤੋਂ ਪਹਿਲਾਂ ਤੋਂ ਹੀ ਕੀਤਾ ਜਾਂਦਾ ਹੈ। ਸਮੇਂ ਸਮੇਂ ਤੇ ਬਹੁਤ ਸਾਰੇ ਹੁਕਮਨਾਮੇ ਬਹੁਤ ਸਾਰੀਆਂ ਚਿੱਠੀਆਂ ਇੱਦਾਂ ਜਾਰੀਆਂ ਹੁੰਦੀਆਂ ਰਹੀਆਂ। 2007 ਦੇ ਵਿੱਚ ਵੀ ਇੱਕ ਸ਼੍ਰੋਮਣੀ ਕਮੇਟੀ ਵੱਲੋਂ ਉਪਰਾਲਾ ਕੀਤਾ ਗਿਆ ਸੀ ਇਸੇ ਹੀ ਚਿੱਠੀ ਦੇ ਤਹਿਤ ਕਿ ਕਾਂਸ਼ੀ ਮੰਦਿਰ ਤੋਂ ਲੈ ਕੇ ਹਰਿਮੰਦਰ ਸਾਹਿਬ ਤੱਕ ਉਹਨਾਂ ਨੇ ਇੱਕ ਯਾਤਰਾ ਸ਼ੁਰੂ ਕੀਤੀ ਸੀ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਉੱਤੇ। ਉਸ ਯਾਤਰਾ ਦਾ ਨਾਮ ਉਹਨਾਂ ਨੇ ਰੱਖਿਆ ਸੀ ਭਗਤ ਰਵਿਦਾਸ ਯਾਤਰਾ। ਜਥੇਦਾਰ ਜੋਗਿੰਦਰ ਸਿੰਘ ਬੇਦੰਤੀ ਉਸ ਵਕਤ ਅਕਾਲ ਤਖ਼ਤ ਦੇ ਜਥੇਦਾਰ ਜੀ ਸਨ, ਉਹਨਾਂ ਦੀ ਅਗਵਾਈ ਦੇ ਵਿੱਚ ਯਾਤਰਾ ਸ਼ੁਰੂ ਹੋਣੀ ਸੀ। ਅਸੀਂ ਉਸ ਵੇਲੇ ਵੀ ਪ੍ਰੋਟੈਸਟ ਕੀਤਾ, ਬੈਠ ਕੇ ਗੱਲਬਾਤ ਕੀਤੀ ਉਹਨਾਂ ਦੇ ਨਾਲ, ਤਾਂ ਫਿਰ ਉਹਨਾਂ ਨੇ ਮਜਬੂਰ ਹੋ ਕੇ ਉਸਦਾ ਨਾਮ ਸਤਿਗੁਰੂ ਰਵਿਦਾਸ ਯਾਤਰਾ ਚੇਤਨਾ ਯਾਤਰਾ ਰੱਖਿਆ ਸੀ ਔਰ ਯਾਤਰਾ ਸ਼ੁਰੂ ਕੀਤੀ। ਸ਼ੁਰੂ ਕਰਨ ਤੋਂ ਬਾਅਦ ਜਦੋਂ ਫਗਵਾੜਾ ਵਿਖੇ ਠਹਿਰਾਓ ਹੋਇਆ ਤਾਂ ਉੱਥੇ ਵੀ ਮੰਚ ਤੇ ਸੰਬੋਧਨ ਕਰਦਿਆਂ ਅਕਾਲ ਤਖ਼ਤ ਦੇ ਜਥੇਦਾਰ ਸਾਹਿਬਾਨ ਜਥੇਦਾਰ ਜੋਗਿੰਦਰ ਸਿੰਘ ਬੇਦੰਤੀ ਜੀ ਨੇ ਮੰਚ ਤੋਂ ਕਿਹਾ ਸੀ ਭਗਤ ਰਵਿਦਾਸ, ਤਾਂ ਆਪਾਂ ਉੱਥੇ ਵੀ ਸੰਗਤਾਂ ਨੇ ਸਾਰੀਆਂ ਨੇ ਰੋਸ ਪ੍ਰਗਟ ਕੀਤਾ, ਤਾਂ ਮਾਈਕ ਵੀ ਉਹਨਾਂ ਕੋਲ ਉਸ ਵਕਤ ਲੈ ਲਿਆ ਗਿਆ ਸੀ ਔਰ ਉਹਨਾਂ ਨੇ ਮਜਬੂਰ ਹੋ ਕੇ ਫਿਰ ਸਤਿਗੁਰੂ ਰਵਿਦਾਸ ਜਦੋਂ ਕਹਿਣਾ ਮੰਨਿਆ ਤਾਂ ਫਿਰ ਉਹਨਾਂ ਨੂੰ ਉਸ ਵੇਲੇ ਮਾਈਕ ਦਿੱਤਾ ਗਿਆ ਸੀ ਤਾਂ ਉਹਨਾਂ ਨੇ ਉੱਥੇ ਮੰਚ ਤੋਂ ਸਤਿਗੁਰੂ ਰਵਿਦਾਸ ਕਹਿ ਕੇ ਸੰਬੋਧਨ ਕੀਤਾ ਸੀ। ਇਹੋ ਜਿਹੀਆਂ ਘਟਨਾਵਾਂ ਵਾਰ ਵਾਰ ਸ਼੍ਰੋਮਣੀ ਕਮੇਟੀ ਦੇ ਮਾਧਿਅਮ ਤੋਂ ਅਕਾਲ ਤਖ਼ਤ ਤੋਂ ਯਾਤਰਾਵਾਂ ਔਰ ਘਟਨਾਵਾਂ ਘਟਦੀਆਂ ਰਹਿੰਦੀਆਂ, ਲੇਕਿਨ ਜਿੱਥੇ ਆਪਾਂ ਗੱਲ ਕਰਦੇ ਹਾਂ ਮਾਨਸ ਕੀ ਜਾਤ ਸਭਾ ਏਕ ਪਹਿਚਾਨ ਬੋ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ ਬਾਣੀ ਗੁਰੂ ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ ਔਰ ਗੁਰੂ ਗ੍ਰੰਥ ਸਾਹਿਬ ਸਾਂਝੀਵਾਲਤਾ ਦਾ ਪ੍ਰਤੀਕ ਹੈ। ਸਮੁੱਚੀ ਮਨੁੱਖਤਾ ਸਮੁੱਚੀ ਲੋਕਾਈ ਸਮੁੱਚੀ ਦੁਨੀਆ
ਆਸਥਾ ਦਾ ਕੇਂਦਰ ਮੰਨ ਕੇ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਨਤਮਸਤਕ ਹੁੰਦੀ ਆ ਔਰ ਆਸ਼ੀਰਵਾਦਾਂ ਪ੍ਰਾਪਤ ਕਰਦੀ ਆ ਦੁਨੀਆਂ ਦੀਆਂ ਖੁਸ਼ੀਆਂ ਵਾਸਤੇ, ਪਰਿਵਾਰ ਦੀਆਂ ਖੁਸ਼ੀਆਂ ਵਾਸਤੇ ਔਰ ਮਨ ਦੀਆਂ ਖੁਸ਼ੀਆਂ ਵਾਸਤੇ, ਔਰ ਉੱਥੋਂ ਸਮਾਜ ਨੂੰ ਪੂਰੀ ਦੁਨੀਆਂ ਨੂੰ ਸੰਦੇਸ਼ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਸਾਂਝੀ ਵਾਰਤਾ ਦਾ ਮਿਲਦਾ ਹੈ ਔਰ ਆਸ ਰੱਖਦੇ ਹਾਂ ਕਿ ਇਸੇ ਤਰ੍ਹਾਂ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਸਮੁੱਚੀ ਮਨੁੱਖਤਾ 'ਤੇ ਬਣੀ ਰਹੇਗੀ। ਲੇਕਿਨ ਕੁਝ ਸੌੜੀ ਸੋਚ ਦੇ ਮਾਲਕ ਜਿਹੜੇ ਹਮੇਸ਼ਾ ਹੀ ਜਾਤ ਪਾਤ ਦੇ ਧਾਰਨੀ ਰਹੇ ਨੇ ਔਰ ਉਹ ਹਮੇਸ਼ਾ ਹੀ ਸਮੇਂ ਸਮੇਂ 'ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ, ਚਾਹੇ ਸਤਿਗੁਰੂ ਕਬੀਰ ਜੀ ਆ, ਸਤਿਗੁਰੂ ਸਦਨਾ ਜੀ ਆ, ਸਤਿਗੁਰੂ ਸੈਣ ਜੀ ਆ, ਸਤਿਗੁਰੂ ਤਰਲੋਚਨ ਜੀ ਆ, ਸਤਿਗੁਰੂ ਧੰਨਾ ਜੀ ਆ, ਜਿੰਨੇ ਵੀ ਸੰਤ ਮਹਾਂਪੁਰਸ਼ਾਂ ਦੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਉਹਨਾਂ ਪ੍ਰਤੀ ਆਪਣੀ ਮਾੜੀ ਸਾਨ ਮਾਨਸਿਕਤਾ ਜਿਹੜੀ ਉਹ ਦਿਖਾਉਂਦੇ ਰਹਿੰਦੇ ਆ ਔਰ ਜਿਸ ਦੇ ਤਹਿਤ ਅੱਜ ਤੱਕ ਬਾਬਾ ਫਰੀਦ ਜੀ ਮਹਾਰਾਜ ਜੀ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਹੁਤ ਜ਼ਿਆਦਾ ਬਾਣੀ ਆ, ਸਤਿਗੁਰੂ ਕਬੀਰ ਮਹਾਰਾਜ ਜੀ ਦੀ ਬਹੁਤ ਜ਼ਿਆਦਾ ਬਾਣੀ ਹੈ ਔਰ ਸਭ ਤੋਂ ਜ਼ਿਆਦਾ ਬਾਬਾ ਫਰੀਦ ਜੀ ਦੀ ਬਾਣੀ ਹੈ। ਲੇਕਿਨ ਅੱਜ ਤੱਕ ਕਦੀ ਵੀ ਅਕਾਲ ਤਖ਼ਤ ਦੇ ਉੱਤੇ ਦਸਾਂ ਹੀ ਗੁਰੂਆਂ ਦਾ ਜਨਮ ਦਿਹਾੜਾ, ਸ਼ਹੀਦੀ ਦਿਹਾੜਾ ਮਨਾਇਆ ਜਾਂਦਾ, ਆਪਾਂ ਨਹੀਂ ਕਹਿੰਦੇ ਕਿਉਂ ਮਨਾਇਆ ਜਾਂਦਾ, ਮਨਾਉਣਾ ਚਾਹੀਦਾ ਕਿਉਂਕਿ ਸਾਡੇ ਰਹਿਬਰ ਨੇ, ਸਾਡੇ ਸਤਿਗੁਰੂ ਨੇ, ਸਾਡੇ ਪੂਜਣਯੋਗ ਨੇ, ਜਿਨ੍ਹਾਂ ਨੇ ਸਮੁੱਚੀ ਮਨੁੱਖਤਾ ਨੂੰ ਉਸ ਅਕਾਲ ਪੁਰਖ ਪਰਮਾਤਮਾ ਦੇ ਨਾਲ ਜੋੜਨ ਦੇ ਲਈ ਸੰਘਰਸ਼ ਕੀਤਾ, ਜਾਤ ਪਾਤ ਖਤਮ ਕਰਨ ਦੇ ਲਈ ਸੰਘਰਸ਼ ਕੀਤਾ ਔਰ ਇੱਕ ਮਾਲਾ ਵਿੱਚ ਪਰੋਣ ਦਾ ਸਾਰਿਆਂ ਨੇ ਕੋਸ਼ਿਸ਼ ਕੀਤੀ ਹੈ, ਜਬਰ ਜ਼ੁਲਮ ਦੇ ਖਿਲਾਫ ਲੜਾਈ ਲੜੀ ਹੈ। ਤਾਂ ਜੇਕਰ ਆਪਾਂ ਇਹ ਗੱਲ ਮੰਨੀਏ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਦੇ ਅਨੁਸਾਰ ਹੀ ਚੱਲਣਾ ਹੈ, ਆਪਾਂ ਐਪਰੀਸ਼ੀਏਟ ਕਰਦੇ ਹਾਂ ਸ਼੍ਰੋਮਣੀ ਕਮੇਟੀ ਨੂੰ, ਆਪਾਂ ਸਹਿਯੋਗ ਦੇਣ ਨੂੰ ਵੀ ਤਿਆਰ ਹੈ, ਨਾਲ ਚੱਲਣ ਨੂੰ ਵੀ ਤਿਆਰ ਹੈ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਦੇ ਅਨੁਸਾਰ, ਸ਼੍ਰੋਮਣੀ ਕਮੇਟੀ ਦੀ ਰਹਿਤ ਮਰਿਆਦਾ ਦੇ ਅਨੁਸਾਰ ਹੀ ਸਾਰੇ ਕਾਰਜ ਹੋਣੇ ਚਾਹੀਦੇ। ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਛੇਆਂ, ਜੇ ਆਪਾਂ ਗੁਰੂਆਂ ਦੀ ਗੱਲ ਕਰੀਏ ਤਾਂ ਛੇਆਂ ਗੁਰੂਆਂ ਦੀ ਬਾਣੀ ਆ, ਜਦਕਿ ਉਹਨਾਂ ਗੁਰੂਆਂ ਨੂੰ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਹੱਲਾ ਪਹਿਲਾ, ਮਹੱਲਾ ਦੂਜਾ, ਮਹੱਲਾ ਤੀਜਾ, ਮਹੱਲਾ ਚੌਥਾ, ਮਹੱਲਾ ਪੰਜਵਾਂ, ਮਹੱਲਾ ਛੇਵਾਂ ਕਿਹਾ ਗਿਆ। ਅਤੇ ਲੇਕਿਨ ਜਿਹਨਾਂ ਮਹਾਂਪੁਰਸ਼ਾਂ ਨੂੰ ਭਗਤ ਕਹਿੰਦੇ ਆ, ਆਪਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਸਤਿਕਾਰ ਕਰਦੇ ਹਾਂ, ਗੁਰੂ ਕਹਿੰਦੇ ਹਾਂ, ਲੇਕਿਨ ਬਾਣੀ ਵਿੱਚ ਕਿਤੇ ਵੀ ਇਹ ਜ਼ਿਕਰ ਨਹੀਂ ਆਉਂਦਾ। ਬਾਣੀ ਵਿੱਚ ਹਮੇਸ਼ਾ ਹੀ ਮੱਲਾ ਪਹਿਲਾ, ਪਾਤਸ਼ਾਹੀ ਪਹਿਲੀ ਬਾਣੀ ਵਿੱਚ ਆਉਂਦਾ। ਅਸੀਂ ਫਿਰ ਵੀ ਸਤਿਕਾਰ ਵਜੋਂ ਸਤਿਗੁਰੂ ਜੀ ਕਹਿੰਦੇ, ਅਸੀਂ ਹਮੇਸ਼ਾ ਹੀ ਸਤਿਕਾਰ ਕਰਦੇ ਆਏ ਔਰ ਕਰਦੇ ਰਹਿਣਾ। ਅਤੇ ਲੇਕਿਨ ਅਸੀਂ ਆਸ ਰੱਖਦੇ ਹਾਂ ਕਿ ਜਿਵੇਂ ਗੁਰੂ ਗ੍ਰੰਥ ਸਾਹਿਬ ਵਿੱਚ ਬਾਕੀ ਮਹਾਂਪੁਰਸ਼ਾਂ ਦੀ ਬਾਣੀ ਹੈ, ਸਤਿਗੁਰੂ ਰਵਿਦਾਸ ਮਹਾਰਾਜ ਜੀ ਜਿੰਨੇ ਵੀ ਮਹਾਂਪੁਰਸ਼ਾਂ ਦੀ ਬਾਣੀ ਆ, ਉਹਨਾਂ ਨੂੰ ਵੀ ਸਤਿਗੁਰੂ ਜੀ ਦੇ ਨਾਲ ਹੀ ਸੰਬੋਧਨ ਕੀਤਾ ਜਾਵੇ ਔਰ ਅਕਾਲ ਤਖ਼ਤ ਦੇ ਉੱਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਕਬੀਰ ਮਹਾਰਾਜ ਜੀ ਜਿੰਨੇ ਵੀ, ਜਿਹਨਾਂ ਨੂੰ ਉਹ ਭਗਤ ਕਹਿੰਦੇ ਆ, ਉਹਨਾਂ ਦੀ ਵੀ ਉਹਨਾਂ ਦਾ ਵੀ ਜਨਮ ਦਿਹਾੜਾ ਅਕਾਲ ਤਖ਼ਤ ਦੇ ਉੱਤੇ ਮਨਾਇਆ ਜਾਣਾ ਚਾਹੀਦਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਹੈ। ਬਰਾਬਰਤਾ ਦਾ ਸਤਿਕਾਰ ਉਹਨਾਂ ਨੂੰ ਵੀ ਮਿਲਣਾ ਚਾਹੀਦਾ। ਲੇਕਿਨ ਜੋ ਅੱਜ ਤੱਕ ਨਹੀਂ ਬਰਾਬਰਤਾ ਦਾ ਸਤਿਕਾਰ ਮਿਲਿਆ, ਜੇਕਰ ਆਪਾਂ ਸ਼੍ਰੋਮਣੀ ਕਮੇਟੀ ਦੇ ਕਾਰਜ ਦੀ ਗੱਲ ਕਰੀਏ, ਅੱਜ ਤੱਕ ਪੰਜਾਬ ਦੇ ਅੰਦਰ ਨਹੀਂ ਪੂਰੀ ਦੁਨੀਆਂ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਦੇ ਨਾਮ ਦੇ ਉੱਤੇ ਯੂਨੀਵਰਸਿਟੀਆਂ, ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਨਾਮ 'ਤੇ ਯੂਨੀਵਰਸਿਟੀਆਂ, ਅਲੱਗ ਅਲੱਗ ਮਹਾਂਪੁਰਸ਼ਾਂ ਦੇ ਨਾਮ ਦੇ ਉੱਤੇ ਯੂਨੀਵਰਸਿਟੀਆਂ, ਕਾਲਜ, ਹੋਸਪਿਟਲ ਉਸਾਰੇ ਗਏ ਆ ਔਰ ਅਲੱਗ ਅਲੱਗ ਅਸਥਾਨ ਉਸਾਰੇ ਗਏ ਆ ਜਿੱਥੇ ਜਿੱਥੇ ਵੀ ਸਤਿਗੁਰਾਂ ਨੇ ਚਰਨ ਪਾਏ, ਸਤਿਗੁਰਾਂ ਨੇ ਜਿੱਥੇ ਜਿੱਥੇ ਵੀ ਉਦਾਸੀਆਂ ਕੀਤੀਆਂ, ਜਿੱਥੇ ਜਿੱਥੇ ਜਾ ਕੇ ਵੀ ਉਹਨਾਂ ਨੇ ਠਹਿਰਾਓ ਕੀਤਾ, ਚਰਨ ਛੋਹ ਧਰਤੀਆਂ ਜਿੰਨੇ ਵੀ ਮਹਾਂਪੁਰਸ਼ ਉਹਨਾਂ ਦੇ ਬਣਾਏ। ਲੇਕਿਨ ਗੁਰੂ ਰਵਿਦਾਸ ਮਹਾਰਾਜ ਜੀ, ਗੁਰੂ ਕਬੀਰ ਜੀ, ਉਹਨਾਂ ਦੇ ਨਾਮ ਦੇ ਉੱਤੇ ਅੱਜ ਤੱਕ ਸ਼੍ਰੋਮਣੀ ਕਮੇਟੀ ਵੱਲੋਂ ਕੋਈ ਵੀ ਇਹੋ ਜਿਹਾ ਉਪਰਾਲਾ ਨਹੀਂ ਕੀਤਾ ਗਿਆ ਜਿਸ ਦੇ ਨਾਲ ਉਹਨਾਂ ਨੂੰ ਮੰਨਣ ਵਾਲੀ ਸੰਗਤ ਦੇ ਚਰਨਾਂ ਦੇ, ਸੰਗਤ ਦੇ ਦਿਲਾਂ ਦੇ ਅੰਦਰ ਇਹ ਅਹਿਸਾਸ ਹੋਵੇ ਕਿ ਅਕਾਲ ਤਖ਼ਤ ਦੇ ਉੱਤੇ ਸਾਰੇ ਮਹਾਂਪੁਰਸ਼ਾਂ ਦਾ ਬਰਾਬਰ ਦਾ ਸਤਿਕਾਰ ਹੈ, ਨਾ ਹੀ ਕਬੀਰ ਮਹਾਰਾਜ ਜੀ ਦੇ ਨਾਂ 'ਤੇ, ਸਤਿਗੁਰੂ ਰਵਿਦਾਸ ਮਹਾਰਾਜ ਨਾਮ ਦੇ ਉੱਤੇ ਨਾ ਕੋਈ ਅੱਜ ਤੱਕ ਕਾਲਜ, ਨਾ ਕੋਈ ਸਕੂਲ, ਨਾ ਕੋਈ ਯਾਦਗਾਰ, ਨਾ ਕੋਈ ਹੋਸਪਿਟਲ, ਕੁਝ ਵੀ ਅੱਜ ਤੱਕ ਨਹੀਂ ਉਸਾਰਿਆ ਗਿਆ। ਜਦਕਿ ਗ੍ਰੰਥ ਹਰਿਮੰਦਰ ਸਾਹਿਬ ਦੇ ਅੰਦਰ ਸਮੁੱਚੀ ਮਨੁੱਖਤਾ ਨਤਮਸਤਕ ਹੋਣ ਜਾਂਦੀ ਹੈ ਔਰ ਆਸਥਾ ਦਾ ਕੇਂਦਰ ਬਣ ਕੇ ਉੱਥੇ ਆਸਥਾ ਲੈ ਕੇ ਜਾਂਦੀ ਹੈ ਕਿ ਸਾਨੂੰ ਵੀ ਸਤਿਕਾਰ, ਸਾਡੇ ਮਹਾਂਪੁਰਸ਼ਾਂ ਦਾ ਵੀ ਸਤਿਕਾਰ ਹੋਣਾ ਚਾਹੀਦਾ। ਸੋ ਆਪ ਜੀ ਦੇ ਮਾਧਿਅਮ ਰਾਹੀਂ ਆਪਾਂ ਇਹ ਸੰਦੇਸ਼ ਸ਼੍ਰੋਮਣੀ ਕਮੇਟੀ ਤੱਕ ਪਹੁੰਚਾਉਣਾ ਚਾਹੁੰਦੇ ਹਾਂ
ਕਿ ਸਤਿਗੁਰੂ ਰਵਿਦਾਸ ਵਰ ਜਿੰਨੇ ਵੀ ਮਹਾਂਪੁਰਸ਼ ਨੇ ਸਾਰਿਆਂ ਨੂੰ ਹੀ, ਜਿਵੇਂ ਕਿ ਉਹਨਾਂ ਨੇ ਆਪ ਜੀ ਨੇ ਪੜ੍ਹ ਲਿਆ, ਉਹਨਾਂ ਨੇ ਲਿਖਿਆ ਚਿੱਠੀ ਦੇ ਵਿੱਚ ਕਿ ਜਿਨ੍ਹਾਂ ਨੂੰ ਬਾਣੀ ਦੇ ਵਿੱਚ ਭਗਤ ਲਿਖਿਆ ਉਹਨਾਂ ਨੂੰ ਭਗਤ ਕਹਿ ਕੇ ਹੀ ਸੰਬੋਧਨ ਕੀਤਾ ਜਾਵੇ, ਉਹਨੀ ਆਪਣੇ ਰਾਗੀ ਢਾਡੀ ਕੀਰਤਨੀ ਜਥੇ ਜਿੰਨੇ ਵੀ ਨੇ, ਚਾਹੇ ਪਾਠੀ ਸਾਹਿਬਾਨ ਨੇ, ਗ੍ਰੰਥੀ ਸਿੰਘ ਨੇ, ਉਹਨਾਂ ਸਾਰਿਆਂ ਨੂੰ ਹੀ ਨਿਰਦੇਸ਼ ਦਿੱਤਾ ਹੈ ਕਿ ਉਹਨਾਂ ਨੂੰ ਸਿਰਫ ਤੇ ਸਿਰਫ ਭਗਤ ਕਹਿ ਕੇ ਹੀ ਸੰਬੋਧਨ ਕੀਤਾ ਜਾਵੇ। ਜੋ ਕਿ ਅਸੀਂ ਇਸ ਚੀਜ਼ ਦੀ ਪੁਰਜ਼ੋਰ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ, ਕਿਉਂਕਿ ਸਾਡੀ ਆਸਥਾ ਜਿੱਥੇ ਸਾਰੇ ਮਹਾਂਪੁਰਸ਼ਾਂ ਦੇ ਵਿੱਚ ਹੈ, ਉੱਥੇ ਸਾਡੇ ਲਈ ਆਸਥਾ ਸਤਿਗੁਰੂ ਰਵਿਦਾਸ ਮਹਾਰਾਜ ਜੀ ਵਿੱਚ ਵੀ ਹੈ, ਸਾਡੇ ਲਈ ਆਸਥਾ ਸਤਿਗੁਰੂ ਕਬੀਰ ਜੀ ਮਹਾਰਾਜ ਜੀ ਵਿੱਚ ਵੀ ਹੈ। ਜਿੰਨੇ ਵੀ ਮਹਾਂਪੁਰਸ਼ ਨੇ ਉਹਨਾਂ ਦੇ ਬਰਾਬਰ ਹੀ ਸਾਡੀ ਉਹਨਾਂ ਵਿੱਚ ਵੀ ਆਸਥਾ ਹੈ, ਉਹਨਾਂ ਨੂੰ ਵੀ ਬਣਦਾ ਸਤਿਕਾਰ ਸਤਿਗੁਰੂ ਕਹਿ ਕੇ ਸੰਬੋਧਨ ਕੀਤਾ ਜਾਵੇ, ਗੁਰੂ ਕਹਿ ਕੇ ਸੰਬੋਧਨ ਕੀਤਾ ਜਾਵੇ। ਅਸੀਂ ਕੋਈ ਭੀਖ ਨਹੀਂ ਮੰਗਣਾ ਚਾਹੁੰਦੇ ਸ਼੍ਰੋਮਣੀ ਕਮੇਟੀ ਦੇ ਕੋਲੋਂ, ਸਤਿਕਾਰ ਸਾਰਿਆਂ ਦਾ ਬਰਾਬਰ, ਇਹੀ ਕਹਿਣਾ ਚਾਹੁੰਦੇ ਕਿ ਸਾਰਿਆਂ ਦਾ ਬਰਾਬਰ ਸਤਿਕਾਰ ਕੀਤਾ ਜਾਵੇ। ਇਹੀ ਸਾਡੀ ਆਪ ਜੀ ਦੇ ਆਪਿਕ ਨਿਵੇਦਨ ਹੈ ਕਿ ਆਪ ਸਾਡੀ ਇਹ ਗੱਲ ਜ਼ਰੂਰ ਪਹੁੰਚਾਓ ਉਹਨਾਂ ਤੱਕ। ਸੋ ਇਸ ਦੇ ਸੰਬੰਧ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਆਧਾਰ ਦੇ ਉੱਤੇ ਕੁਝ ਕਥਾਵਾਂ ਨੇ ਜੋ ਸਿੱਧ ਕਰਦੀਆਂ ਨੇ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਬਾਣੀ ਦੇ ਆਧਾਰ ਦੇ ਉੱਤੇ ਵੀ ਗੁਰੂ ਦਾ ਦਰਜਾ ਦਿੱਤਾ ਗਿਆ। ਸੋ ਉਹਦੇ ਸੰਬੰਧ ਵਿੱਚ ਮੈਂ ਬੇਨਤੀ ਕਰਾਂਗਾ ਸਵਾਮੀ ਬਲਰਾਮ ਜੀ ਨੂੰ ਕਿ ਉਹ ਗੁਰਬਾਣੀ ਦੇ ਆਧਾਰ ਤੇ ਆਪ ਜੀ ਨੂੰ ਕੁਝ ਵਿਚਾਰ ਆਪ ਜੀ ਨਾਲ ਸਾਂਝੇ ਕਰਨਗੇ। ਅੱਜ ਦਾ ਜਿਹੜਾ ਮੁੱਦਾ ਆ ਆਪਾਂ ਸਭ ਜਾਣਦੇ ਹੀ ਹਾਂ, ਦਰਅਸਲ ਇਹ ਇੱਕ ਜਿਹੜੀ ਸਾਡੀ ਲੜਾਈ ਹੈ ਇਹ ਬੜੀ ਦੇਰ ਤੋਂ ਚੱਲਦੀ ਆ ਰਹੀ ਹੈ ਵੀ ਸਤਿਗੁਰ ਰਵਿਦਾਸ ਜੀ ਮਹਾਰਾਜ ਜੀ ਨੂੰ ਵੀ ਗੁਰੂ ਕਹਿ ਕੇ ਬੁਲਾਇਆ ਜਾਵੇ, ਸਤਿਗੁਰੂ ਕਹਿ ਕੇ ਬੁਲਾਇਆ ਜਾਵੇ। ਉਹ ਕਈ ਸਮਝਣ ਵਿੱਚ ਦਿੱਕਤ ਆ ਜਾਂਦੀ ਹੈ, ਪਤਾ ਨੀ ਕਿਉਂ ਇਹਨਾਂ ਨੇ ਇੱਕ ਦੋ ਤਿੰਨ ਸਟੈਪ ਕ੍ਰੀਏਟ ਕਰ ਦਿੱਤੇ ਆ ਵੀ ਇਹ ਭਗਤਾਂ ਦਾ ਦਰਜਾ, ਇਹ ਗੁਰੂਆਂ ਦਾ ਦਰਜਾ ਜਾਂ ਇਹ ਉਸ ਦਾ ਦਰਜਾ, ਇਹ ਕਿਉਂ ਹੋਏ ਆ। ਜੇਕਰ ਹੁਣ ਆਪਾਂ ਗੱਲ ਕਰਦੇ ਗੁਰਬਾਣੀ ਦੀ ਵੀ ਗੁਰਬਾਣੀ 'ਚ ਉਹਨਾਂ ਨੂੰ ਭਗਤ ਲਿਖਿਆ ਗਿਆ ਨਾ, ਤੋ ਜਿਵੇਂ ਡਾਕਟਰ ਸਤੀਸ਼ ਜੀ ਨੇ ਪਹਿਲਾਂ ਦੱਸਿਆ ਵੀ ਗੁਰੂ ਸਾਹਿਬਾਨਾਂ ਨੂੰ ਵੀ ਉੱਥੇ ਮਹਲਾ ਪਹਿਲਾ ਮਹਲਾ ਦੂਜਾ ਕਰਕੇ ਬੁਲਾਇਆ ਗਿਆ, ਲੇਕਿਨ ਅਸੀਂ ਹਮੇਸ਼ਾ ਉਹਨਾਂ ਨੂੰ ਸਤਿਗੁਰ ਤੋਂ ਘੱਟ ਕਦੇ ਸੰਬੋਧਨ ਨਹੀਂ ਕੀਤਾ। ਦੂਸਰੀ ਬੇਨਤੀ ਜਿਹੜੀ ਹੈ, ਠੀਕ ਹੈ ਉਹਨਾਂ ਨੂੰ ਭਗਤ ਲਿਖਿਆ ਗਿਆ ਆ ਔਰ ਭਗਤ ਹੈਗੇ ਵੀ, ਲੇਕਿਨ ਕਿਹਦੇ ਆ? ਸਾਡੇ ਤਾਂ ਨਹੀਂ ਗਏ, ਉਹ ਭਗਤ ਤਾਂ ਪਰਮਾਤਮਾ ਦੇ, ਅਕਾਲ ਪੁਰਖ ਦੇ ਆ। ਤੇ ਜੇ ਅਕਾਲ ਪੁਰਖ ਦੀ ਉਹ ਭਗਤ ਹੈ ਤੇ ਸਤ ਸੰਗਤ ਜੀ ਫਿਰ ਜਿਤਨੇ ਵੀ ਗੁਰੂ ਸਾਹਿਬਾਨ ਹੋਊਗੀ ਤਾਂ ਭਗਤੀ ਕਰਕੇ ਉੱਥੇ ਪਹੁੰਚੇ, ਉਹਨਾਂ ਨੇ ਵੀ ਪਰਮਾਤਮਾ ਦੀ ਭਗਤੀ ਕੀਤੀ। ਭਗਤੀ ਕਰਨ ਤੋਂ ਬਿਨਾਂ ਤਾਂ ਕੋਈ ਵੀ ਉੱਥੇ ਪਹੁੰਚਦਾ ਨਾ। ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਭਗਤੀ ਕੀਤੀ, ਉਹ ਵੀ ਭਗਤ ਹੋਏ ਆ ਲੇਕਿਨ ਪਰਮਾਤਮਾ ਦੇ ਹੋਏ ਆ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਭਗਤੀ ਕੀਤੀ ਹੈ, ਸਤ ਸੰਗਤ ਜੀ ਉਹ ਵੀ ਭਗਤ ਹੋਏ ਆ ਲੇਕਿਨ ਪਰਮਾਤਮਾ ਦੇ ਹੋਏ ਆ। ਗੁਰਦਾਸ ਜੀ ਨੇ ਭਗਤੀ ਕੀਤੀ ਹੈ, ਉਹ ਵੀ ਭਗਤ ਹੋਏ ਲੇਕਿਨ ਪਰਮਾਤਮਾ ਦੇ ਹੋਏ ਆ। ਲੇਕਿਨ ਸਾਡੇ ਵਾਸਤੇ ਕੀ ਆ? ਸਾਡੇ ਵਾਸਤੇ ਗੁਰੂ ਹੈ। ਜੇ ਹੁਣ ਆਪਾਂ ਗੁਰਬਾਣੀ ਦੇ ਵਿੱਚ ਆਪਾਂ ਗੱਲ ਕਰੀਏ, ਕਿਉਂਕਿ ਜਿੱਦਾਂ ਬਾਰ ਬਾਰ ਹੀ ਗੁਰੂ ਗ੍ਰੰਥ ਸਾਹਿਬ ਜੀ ਦੀ ਗੱਲ ਕਰਦੇ, ਗੁਰੂ ਗ੍ਰੰਥ ਸਾਹਿਬ ਵਿੱਚ ਇਸ ਤਰ੍ਹਾਂ ਲਿਖਿਆ ਹੋਇਆ ਹੈ ਤੇ ਮਹਾਰਾਜ ਜੀ ਦਾ ਸ੍ਰੀ ਰਾਗ ਦੇ ਵਿੱਚ ਜਿਹੜਾ ਪਹਿਲਾ ਸ਼ਬਦ ਹੈ ਜਿਹਦੇ ਵਿੱਚ ਮਹਾਰਾਜ ਜੀ ਨੇ ਫਰਮਾਇਆ ਕਿ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਉੱਥੇ ਤਾਂ ਮਹਾਰਾਜ ਜੀ ਨੇ ਰੱਬ ਨੂੰ ਕਹਿਤਾ ਕਿ ਪਰਮਾਤਮਾ ਤੇਰੇ ਮੇਰੇ ਔਰ ਮੇਰੇ ਤੇਰੇ ਵਿੱਚ ਅੰਤਰ ਕੀ ਹੈ। ਫਿਰ ਦੂਸਰਾ ਧੰਨ ਗੁਰੂ ਨਾਮਦੇਵ ਜੀ ਮਹਾਰਾਜ ਜੀ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਵੀ ਨਾਮੇ ਨਾਰਾਇਣ ਨਾਹੀ ਭੇਦ, ਨਾਮਦੇਵ ਜੀ ਵਿੱਚ ਨਾਰਾਇਣ ਵਿੱਚ ਮਹਾਰਾਜ ਜੀ ਕਹਿੰਦੇ ਕੋਈ ਭੇਦ ਹੀ ਨਹੀਂ। ਫਿਰ ਆਪਾਂ ਸਤਿਗੁਰੂ ਕਬੀਰ ਮਹਾਰਾਜ ਜੀ ਦੀ ਗੱਲ ਕਰੀਏ, ਉਹਨਾਂ ਨੇ ਕਿਹਾ ਅਬ ਤੋਂ ਜਾਏ ਚੜੇ ਸਿੰਘਾਸਨ ਮਿਲ ਹੈ ਸਾਰੰਗ ਪਾਣੀ, ਰਾਮ ਕਬੀਰਾ ਏਕ ਭੈ, ਹੋਈ ਨਾ ਸਕੇ ਪਛਾਣ। ਕਹਿੰਦੇ ਹੁਣ ਰਾਮ ਜੀ ਪਰਮਾਤਮਾ ਔਰ ਕਬੀਰ ਜੀ ਕਹਿੰਦੇ ਹੋ ਗਏ, ਪਹਿਚਾਣ ਹੀ ਨਹੀਂ ਸਕਦਾ ਕੋਈ ਕਬੀਰ ਕੌਣ ਹੈ ਤੇ ਪਰਮਾਤਮਾ ਕੌਣ ਹੈ। ਤੋ ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਉਹਨਾਂ ਨੇ ਸਤਿ ਸੰਗਤ ਜੀ ਇਸ ਗੱਲ ਨੂੰ ਐਕਸੈਪਟ ਕੀਤਾ ਆ ਵੀ ਇਹ ਰੱਬ ਦਾ ਰੂਪ ਹੋਏ ਆ।
ਜੇ ਉਹਨਾਂ ਨੂੰ ਇਸ ਗੱਲ ਤੇ ਕੋਈ ਸ਼ੰਕਾ ਹੁੰਦੀ ਜਾਂ ਕੋਈ ਇਤਰਾਜ਼ ਹੁੰਦਾ, ਜਿਵੇਂ ਅੱਜ ਮੇਰੇ ਭਾਈਚਾਰਾ ਸਿੱਖ ਭਾਈਚਾਰਾ ਕਰ ਰਿਹਾ ਆ ਗੁਰੂ ਕਹਿਣ ਤੇ, ਜੇ ਉਹਨਾਂ ਨੂੰ ਵੀ ਕੋਈ ਇਤਰਾਜ਼ ਹੁੰਦਾ ਤੇ ਸ਼ਾਇਦ ਇਹ ਬਾਣੀ ਦਾ ਨਾ ਹੋ, ਲੇਕਿਨ ਨਹੀਂ ਉਹਨਾਂ ਨੇ ਮੰਨਿਆ ਹੈ, ਇਹ ਵਾਕਿਆ ਰੱਬ ਦਾ ਰੂਪ। ਤੋ ਜਿਹਨਾਂ ਨੂੰ ਰੱਬ ਦੇ ਰੂਪ ਦਾ ਦਰਜਾ ਮਿਲ ਗਿਆ ਤੇ ਅਸੀਂ ਉਹਨਾਂ ਨੂੰ ਬਾਬਾ ਕਹਿਣ ਤੇ ਓਬਜੈਕਸ਼ਨ ਲਗਾ ਤੀ, ਉਹਨਾਂ ਨੂੰ ਬਾਬਾ ਨਾ ਕਿਹਾ ਜਾਵੇ। ਹਾਲਾਂਕਿ ਗੁਰੂ ਦਾ ਜਿਹੜਾ ਮੁੱਦਾ ਤਾਂ ਚੱਲ ਹੀ ਰਿਹਾ, ਇੱਥੇ ਤਾਂ ਮੈਂ ਦੇਖਿਆ ਜਿਹੜਾ ਉਹਨਾਂ ਨੇ ਨੋਟ ਕੱਢਿਆ ਆ ਉਹਦੇ 'ਚ ਬਾਬਾ ਕਹਿਣ ਤੇ ਇਤਰਾਜ਼ ਕੀਤਾ ਗਿਆ ਵੀ ਇਹਨਾਂ ਨੂੰ ਬਾਬਾ ਨਾ ਕਿਹਾ ਜਾਵੇ। ਔਰ ਦੂਸਰਾ, ਚਲੋ ਕਿਉਂਕਿ ਵਿਚਾਰਾਂ ਬੜੀਆਂ ਲੰਬੀਆਂ ਆ, ਹੁਣ ਜੇ ਗੁਰਬਾਣੀ ਦੇ ਆਧਾਰ ਤੇ ਗੱਲ ਕਰੀਏ ਤੇ ਗੁਰਬਾਣੀ ਦੇ ਵਿੱਚ ਪਾਵਨ ਸ਼੍ਰੀ ਸੁਖਮਨੀ ਸਾਹਿਬ ਜੀ ਦੇ ਜਾਪ ਆਪਣੇ ਸਾਰੇ ਘਰਾਂ ਵਿੱਚ ਕਈ ਕਈ ਵਾਰ ਹੋਏ ਆ, ਕਰਵਾਉਂਦੇ ਹਾਂ ਆਪਾਂ ਸਾਰੇ। 286 ਨੰਬਰ ਅੰਗ ਦੇ ਉੱਪਰ ਇੱਕ ਸਲੋਕ ਆਉਂਦਾ, ਉਹਦੇ ਵਿੱਚ ਮਹਾਰਾਜ ਜੀ ਨੇ ਕਿਹਾ ਵੀ ਜਿਹੜੇ ਰੱਬ ਨਾਲ ਜੁੜੇ ਹੋਏ ਆ, ਜਿਹੜੇ ਰੱਬ ਨਾਲ ਮਿਲੇ ਹੋਏ ਆ, ਉਹਨਾਂ ਨੂੰ ਆਪਾਂ ਕੀ ਕਹਿਣਾ? ਜਿਹੜੇ ਰੱਬ ਨਾਲ ਜੁੜੇ ਹੋਏ ਆ, ਜਿਹੜੇ ਰੱਬ ਨਾਲ ਮਿਲੇ ਹੋਏ ਆ, ਉਹਨਾਂ ਨੂੰ ਜਦੋਂ ਆਪਾਂ ਬੁਲਾਵਾਂਗੇ ਤੇ ਕੀ ਕਹਿ ਕੇ ਬੁਲਾਵਾਂਗੇ? ਤੇ ਮਹਾਰਾਜ ਜੀ ਨੇ ਕਿਹਾ ਵੀ ਸੱਤ ਪੁਰਖ ਜਿਨ ਜਾਣਿਆ, ਜਿਨ੍ਹਾਂ ਨੇ ਸੱਤ ਪੁਰਖ ਨੂੰ ਜਾਣ ਲਿਆ, ਸੱਤ ਪੁਰਖ ਉਹ ਪਰਮਾਤਮਾ, ਸੱਤ ਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ, ਉਹਨਾਂ ਦਾ ਜਿਹੜਾ ਨਾਮ ਹੈ ਉਹਨਾਂ ਨੂੰ ਕੀ ਕਹਿ ਕੇ ਬੁਲਾਉਣਾ? ਉਹਨਾਂ ਨੂੰ ਕਹਿੰਦੇ ਆਪਾਂ ਸੱਤ ਗੁਰੂ ਕਹਿ ਕੇ ਬੁਲਾਉਣਾ। ਇੱਥੇ ਬਾਬੇ ਦੀ ਓਬਜੈਕਸ਼ਨ ਹੋਈ ਨਾ। ਹੁਣ ਜੇ ਇੱਕ ਪਾਸੇ ਆਪਾਂ ਕਹਿੰਦੇ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਮੰਨਦੇ ਹਾਂ, ਫਿਰ ਸਾਧ ਸੰਗਤ ਜੀ ਮੰਨਣਾ ਤਾਂ ਉਹਨਾਂ ਦੀਆਂ ਵਿਚਾਰਾਂ ਨੂੰ ਵੀ ਪੈਣਾ ਨਾ, ਫਿਰ ਜੋ ਮਹਾਰਾਜ ਜੀ ਨੇ ਵਿੱਚ ਲਿਖਿਆ ਫਿਰ ਮੰਨਣਾ ਤਾਂ ਉਹਨਾਂ ਨੂੰ ਵੀ ਪੈਣਾ। ਹੁਣ ਜੇ ਭਗਤ ਦੀ ਗੱਲ ਕਰੀਏ ਤੇ ਸਵਈਏ ਮੁਹੱਲੇ ਪੰਜਵੇਂ ਕੀ, ਉਹਦੇ ਵਿੱਚ ਆਉਂਦਾ ਆ ਵੀ ਗੁਰੂ ਅਰਜਨ ਘਰ ਗੁਰੂ ਰਾਮਦਾਸ, ਭਗਤ ਉੱਤਰ ਆਇਆ। ਉੱਥੇ ਮਹਾਰਾਜ ਜੀ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਭਗਤ ਲਿਖਿਆ, ਕਹਿੰਦੇ ਗੁਰੂ ਅਰਜਨ ਘਰ ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ ਗੁਰੂ ਰਾਮਦਾਸ ਜੀ ਦੇ ਘਰ ਭਗਤ ਉੱਤਰ ਆਇਆ, ਇੱਕ ਰੱਬ ਦਾ ਬਹੁਤ ਵੱਡਾ ਭਗਤ ਉੱਤਰ ਕੇ ਆਇਆ। ਲੇਕਿਨ ਅਸੀਂ ਉਹਨਾਂ ਨੂੰ ਕਦੇ ਨਹੀਂ ਇਹ ਕਿਹਾ, ਕਿਉਂਕਿ ਉਹ ਭਗਤ ਹੋਏ ਆ, ਉਹ ਰੱਬ ਦੇ ਹੋਏ ਆ। ਲੇਕਿਨ ਸਾਡੇ ਲਈ ਕੀ ਆ? ਸਾਡੇ ਲਈ ਤਾਂ ਸਾਧ ਸੰਗਤ ਜੀ ਗੁਰੂ ਆ, ਸਾਡੇ ਲਈ ਗੁਰੂ ਤੋਂ ਵੀ ਵੱਧ ਕੇ ਆ, ਸਾਡੇ ਲਈ ਤਾਂ ਰੱਬ ਦਾ ਰੂਪ ਆ। ਇਸ ਕਰਕੇ ਮੇਰੀ ਬੇਨਤੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੇ ਔਰ ਸਾਰੀਆਂ ਕਮੇਟੀਆਂ ਦੇ ਕੇ ਵੀ ਆਪਾਂ ਇਸ ਵਿਸ਼ੇ ਤੇ ਵਿਚਾਰ ਕਰੀਏ, ਤਾਂ ਕਿ ਇਹ ਜਿਹੜਾ ਭਾਈਚਾਰਾ ਸਾਨੂੰ ਇੱਕ ਕਰਕੇ ਗਏ, ਗੁਰੂ ਨਾਨਕ ਪਾਤਸ਼ਾਹ ਜੀ ਤੋਂ ਲੈ ਕੇ ਦਸਮ ਪਾਤਸ਼ਾਹ ਤੱਕ ਸਾਨੂੰ ਇੱਕ ਕਰਕੇ ਗਏ, ਗੁਰੂ ਰਵਿਦਾਸ ਜੀ ਮਹਾਰਾਜ, ਬਾਬਾ ਫਰੀਦ ਜੀ ਮਹਾਰਾਜ, ਜੇ ਆਪਾਂ ਇਹ ਗੱਲ ਕਰਦੇ ਨਾ ਵੀ ਆਗਿਆ ਪਈ ਅਕਾਲ ਕੀ ਤਬੇ ਚਲਾਵੇ ਪੰਥ, ਆਗਿਆ ਤੇ ਸਾਧ ਸੰਗਤ ਜੀ ਤਾਂ ਨੀ ਵੀ ਜਦੋਂ ਮਰਜ਼ੀ ਸ਼ੁਰੂ ਹੋਈ, ਇਹਦਾ ਮਤਲਬ ਇਹ ਆਗਿਆ ਤਾਂ ਬਾਬਾ ਫਰੀਦ ਜੀ ਮਹਾਰਾਜ ਤੋਂ ਸ਼ੁਰੂ ਹੋ ਗਈ, ਕਿਉਂਕਿ ਧੁਰ ਦੀ ਬਾਣੀ ਉਹ ਵੀ ਲੈ ਕੇ ਆਏ, ਉਹ ਵੀ ਧੁਰੋ ਬਾਣੀ ਲੈ ਕੇ ਆਏ। ਗੁਰੂ ਰਵਿਦਾਸ ਜੀ ਮਹਾਰਾਜ ਧੁਰ ਦੀ ਬਾਣੀ ਲੈ ਕੇ ਆਏ ਆ, ਗੁਰੂ ਕਬੀਰ ਮਹਾਰਾਜ ਦੀ ਧੁਰ ਦੀ ਬਾਣੀ ਲੈ ਕੇ ਆਏ ਆ, ਇਹ ਸਾਰੇ ਹੀ ਮਹਾਂਪੁਰਸ਼ ਧੁਰ ਦੀ ਬਾਣੀ ਲੈ ਕੇ ਆਏ ਆ। ਇਸ ਕਰਕੇ ਇਹ ਸਾਰੇ ਜਿਹੜੇ ਮਹਾਂਪੁਰਸ਼ ਆ ਇੱਕ ਹੀ ਲਾਈਨ ਦੇ ਵਿੱਚ, ਇਹਨਾਂ ਦੇ ਵਿੱਚ ਬੇਨਤੀ ਹੈ ਵੀ ਆਪਾਂ ਸਟੈਪ ਨਾ ਕ੍ਰੀਏਟ ਕਰੀਏ ਵੀ ਇਹਨਾਂ ਨੂੰ ਗੁਰੂ ਕਿਹਾ ਜਾਵੇ ਤੇ ਇਹਨਾਂ ਨੂੰ ਭਗਤ ਕਿਹਾ ਜਾਵੇ। ਸਾਨੂੰ ਗੁਰੂ ਕਹਿਣ ਤੇ ਇਤਰਾਜ਼ ਕਿਉਂ ਹੋ ਰਿਹਾ ਹੈ? ਮੈਂ ਉਹਨਾਂ ਸਭੇ ਜਿਹੜੇ ਵੀ ਇਸ ਗੱਲ ਤੇ ਇਤਰਾਜ਼ ਕਰਦੇ ਉਹਨਾਂ ਦਾ ਇੱਕ ਸਵਾਲ ਹੈ ਵੀ ਸਾਨੂੰ ਇਤਰਾਜ਼ ਕਿਉਂ ਹੋ ਰਿਹਾ ਹੈ? ਕਿਆ ਅਸੀਂ ਇਸ ਗੱਲ ਨੂੰ ਅਕਸੈਪਟ ਨਹੀਂ ਕਰ ਪਾ ਰਹੇ ਵੀ ਇਹ ਪਤੇ ਗੁਰੂਆਂ ਦੇ ਬਰਾਬਰ ਨਾ ਕਿਤੇ ਗਿਣੇ ਜਾਣ? ਤੇ ਜੇ ਇਹ ਫਰਕ ਆ ਤੇ ਮਾਫ਼ ਕਰਨਾ, ਆਪਾਂ ਬਹੁਤ ਜ਼ਿਆਦਾ ਗਲਤ ਚੱਲ ਰਹੇ ਹਾਂ। ਤੇ ਗੁਰੂਆਂ ਨੇ ਜਿਹੜੇ ਫਰਕ ਨੂੰ ਮਿਟਾਇਆ ਆਪਾਂ ਤਾਂ ਫਿਰ ਉਸੇ ਫਰਕ ਨੂੰ ਅੱਗੇ ਲੈ ਕੇ ਆ ਰਹੇ ਹਾਂ। ਤੋ ਪਹਿਲਾਂ ਹੀ ਕਈ ਗੱਲਾਂ ਕਰਕੇ ਇੱਕ ਜਿਹੜਾ ਵੱਖ ਬਾਤ ਚੱਲ ਰਿਹਾ ਆ,
ਅੱਜ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਮੰਨਦੇ, ਭਾਵੇਂ ਅਸੀਂ ਅੰਮ੍ਰਿਤ ਬਾਣੀ ਨਾਲ ਜੁੜ ਗਏ, ਅੱਜ ਵੀ ਮੰਨਦੇ ਹਾਂ ਔਰ ਮੰਨਦੇ ਰਹਾਂਗੇ। ਲੇਕਿਨ ਇਸ ਗੱਲ ਦੀ ਚਿੰਤਾ ਸਾਨੂੰ ਵੀ ਹੈ ਵੀ ਜੇਕਰ ਇਸੇ ਤਰ੍ਹਾਂ ਭੇਦਭਾਵ ਫਰਕ ਚੱਲਦਾ ਰਿਹਾ ਤੇ ਆਉਣ ਵਾਲੀਆਂ ਸਾਡੀਆਂ ਜਿਹੜੀਆਂ ਪੀੜ੍ਹੀਆਂ ਆ ਉਹ ਕਿਤੇ ਕਿਨਾਰਾ ਨਾ ਕਰ। ਇਸ ਕਰਕੇ ਮੇਰੀ ਬੇਨਤੀ ਹੈ ਸਾਰਿਆਂ ਨੂੰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ, ਇਸ ਮਸਲੇ ਤੇ ਵਿਚਾਰ ਕੀਤੀ ਜਾਏ ਔਰ ਜਿੰਨਾ ਵੀ ਜਲਦੀ ਤੋਂ ਜਲਦੀ ਹੋ ਸਕੇ ਇਹਤੇ ਆਪਾਂ ਕੋਈ ਨਾ ਕੋਈ ਐਕਸ਼ਨ ਲਈਏ ਜਿਹਦੇ ਨਾਲ ਇਹ ਜਿਹੜਾ ਭਾਈਚਾਰਾ ਇਹ ਬਣਿਆ ਰਹੇ। ਬਹੁਤ ਬਹੁਤ ਧੰਨਵਾਦ, ਜੈ ਗੁਰੂ, ਧੰਨਵਾਦ। ਜੋ ਬੋਲੇ ਸੋ ਨਾ ਪੈ, ਜਪ ਗੁਰੂ ਰਵਿਦਾਸ ਮਹਾਰਾਜ ਕੀ ਜੈ। ਸੁਖਗੁਰੂ ਰੂਪ ਹੈ ਸਾਧ ਸੰਗਤ ਜੀ, ਅੱਜ ਦਾ ਵਿਸ਼ਾ ਆਪ ਜੀ ਨੂੰ ਸਭ ਨੂੰ ਪਤਾ ਲੱਗ ਗਿਆ ਹੈ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਹੋਰ ਵੀ ਅਨੇਕੇ ਗੁਰੂ ਵਿੱਚ ਹਨ ਜਿਹਨਾਂ ਨੂੰ ਭਗਤ ਦਾ ਦਾਦਾ ਜਿਹੜਾ ਦਿੱਤਾ ਗਿਆ ਹੈ। ਪਰ ਇਸ ਚੀਜ਼ ਤੇ ਵਿਚਾਰ ਇੱਕ ਜ਼ਰੂਰ ਹੈ ਕਿ ਜਦੋਂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਬਾਣੀ ਲਿਖਵਾਉਣੀ ਸ਼ੁਰੂ ਕੀਤੀ ਭਾਈ ਗੁਰਦਾਸ ਜੀ ਤੋਂ, ਉਸਦੇ ਵਿੱਚ ਜੋ ਸਟਾਰਟਿੰਗ ਵਿੱਚ ਬਾਣੀ ਲਿਖੀ ਗਈ ਹੈ ਉਸ ਆਧਾਰ ਤੇ ਚੱਲਿਆ ਜਾਵੇ ਤਾਂ ਆਦਿ ਗ੍ਰੰਥ ਆਪਾਂ ਜਦੋਂ ਕਹਿੰਦੇ ਹਾਂ ਕਿ ਆਦਿ ਗ੍ਰੰਥ ਇੱਕ ਓਂਕਾਰ ਸਾਹਿਬ ਵਿੱਚ ਆ ਗਿਆ ਤਾਂ ਉਹਦੇ ਵਿੱਚ ਕੋਈ ਅਲੱਗ ਨਹੀਂ ਹੋ ਜਾਂਦਾ। ਉਸ ਤੋਂ ਬਾਅਦ ਜਿਹੜੀ ਬਾਣੀ ਲਿਖੀ ਗਈ ਮਹੱਲਿਆਂ ਦੇ ਵਿੱਚ, ਪਹਿਲਾ ਮਹੱਲਾ ਦੂਜਾ ਮਹੱਲਾ, ਔਰ ਇਸੇ ਤਰ੍ਹਾਂ ਹੀ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਦੋਂ ਵੀ ਪਹਿਲਾਂ ਜਿੰਨੇ ਵੀ ਭਗਤਾਂ ਦਾ ਨਾਂ ਲਿਖਿਆ ਗਿਆ, ਕਹਿੰਦੇ ਨਾ ਭਗਤ ਗੁਰੂ ਜਿਹੜਾ ਗੁਰੂਆਂ ਨੂੰ ਕਿਹਾ ਭਗਤ, ਉਹ ਪਹਿਲਾਂ ਕਿਸੇ ਦੇ ਮੂਹਰੇ ਭਗਤ ਨਹੀਂ ਸੀ ਲੱਗਿਆ ਗਿਆ। ਜਾਂ ਤੇ ਪਹਿਲਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਪਿਆ ਹੈ ਕਿੱਥੇ ਵੀ ਸੁਬੋਧ ਕੀਤਾ ਗਿਆ ਹੈ ਉਹਨੂੰ ਪਹਿਲਾਂ ਜਾਂ ਤੇ ਸਾਰਿਆਂ ਨੇ ਦਰਸ਼ਨ ਕਰਵਾਏ ਜਾਣ, ਦੇਖੋ ਜੀ ਆਹ ਪਹਿਲਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਆ ਇਹ ਲਿਖਿਆ ਗਿਆ, ਬਣੀ ਚੀਜ਼ ਦਾ ਲਿਖਿਆ ਗਿਆ ਪਹਿਲਾਂ। ਕਿਉਂਕਿ ਜਦੋਂ ਇੱਕ ਗੁਰੂ ਗ੍ਰੰਥ ਸਾਹਿਬ ਤੋਂ ਅਗਾਂਹ ਅਗਲੇ ਗੁਰੂ ਗ੍ਰੰਥ ਸਾਹਿਬ ਅਨੇਕਾਂ ਤਿਆਰ ਕੀਤੇ ਗਏ, ਉਹਨਾਂ ਦੇ ਵਿੱਚ ਲਿਖ ਦਿੱਤਾ ਗਿਆ ਭਗਤ ਗੁਰੂ ਰਵਿਦਾਸ, ਭਗਤ ਕਬੀਰ, ਭਗਤ ਬਾਬਾ ਫਰੀਦ ਜੀ, ਉਦੋਂ ਉਹਨਾਂ ਦੇ ਮੂਹਰੇ ਉਹ ਭਗਤ ਲਗਾਇਆ ਗਿਆ। ਪਹਿਲਾਂ ਜਿਹੜਾ ਗੁਰੂ ਗ੍ਰੰਥ ਸਾਹਿਬ ਵਿੱਚ ਆ ਉਹਦੇ ਵਿੱਚ ਭਗਤ ਕਿਤੇ ਨਹੀਂ ਸੀ ਲਿਖਿਆ ਗਿਆ, ਜੋ ਸਾਡੇ ਸੁਣਨੇ ਵਿੱਚ ਜਿੱਥੋਂ ਪਹਿਲਾਂ ਸੁਣਿਆ ਲਿਖਿਆ ਜਿਹਨਾਂ ਨੇ ਉਹਦੇ ਵਿੱਚ ਭਗਤ ਲੈਣ ਕੋਈ ਵੀ ਨਹੀਂ ਸੀ ਲਿਖੀ ਗਈ ਕਿ ਇਹ ਭਗਤ ਲਿਖਿਆ ਗਿਆ ਜੀ। ਆਪਾਂ ਲਿਖ ਦਿੱਤਾ ਗਿਆ ਬਾਣੀ ਭਗਤ ਰਵਿਦਾਸ ਮਹਾਰਾਜ ਦੀ, ਬਾਣੀ ਸਤਿਗੁਰ ਕਬੀਰ ਮਹਾਰਾਜ ਜੀ ਦੀ, ਪਹਿਲਾਂ ਉਹ ਜਿਹੜਾ ਸੀ ਨਹੀਂ ਸੀ ਲਿਖਿਆ ਗਿਆ। ਸਾਡੀ ਇਹ ਵੀ ਬੇਨਤੀ ਹੈ ਕਿ ਜੇ ਇਹ ਚੀਜ਼ ਦੀ ਬਹਿਸ ਕਰਦੇ ਹਾਂ ਤਾਂ ਸਾਨੂੰ ਦਿਖਾ ਲਿਆ ਜਾਵੇ ਪਹਿਲਾਂ ਗੁਰੂ ਗ੍ਰੰਥ ਸਾਹਿਬ, ਆਹ ਦੇਖੋ ਜੀ ਇਹ ਗੁਰੂ ਸਾਹਿਬ ਜੀ ਨੇ ਇਹ ਵਿਖਾਇਆ ਸੀ ਪਹਿਲਾਂ ਵੀ ਉੱਥੇ ਭਗਤ ਲਿਖਿਆ ਗਿਆ ਉਹਨਾਂ ਦੇ ਵੱਲੋਂ। ਜੇ ਆਪਾਂ ਮੰਨੀਏ ਤਾਂ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਵੀ ਕਿਹਾ ਨਾਨਕ ਭਗਤਾ ਸਦਾ ਵਿਗਾਸ ਸੁਣੀਏ ਦੁੱਖ ਪਾਤੋਂ, ਉਹਨਾਂ ਨੂੰ ਆਪਣੇ ਆਪ ਨੂੰ ਭਗਤ ਕਿਹਾ, ਆਪਣੇ ਆਪ ਨੂੰ ਗੁਰੂ ਨਹੀਂ ਕਿਹਾ। ਆਪਾਂ ਜਿੱਥੇ ਸਾਰਿਆਂ ਨੂੰ ਗੁਰੂ ਮੰਨਦੇ ਹਾਂ ਤੇ ਉੱਥੇ ਇਹਨਾਂ ਰਹਿਬਰਾਂ ਨੂੰ ਵੀ ਜਿਹੜਾ ਹੈ ਉਹ ਗੁਰੂ ਦਾ ਹੀ ਦਰਜਾ ਦਿੱਤਾ ਜਾਣਾ ਚਾਹੀਦਾ ਹੈ। ਜਦ ਆਪਾਂ ਕਹਿੰਦੇ ਸਭ ਸਿੱਖਣ ਕੋ ਹੁਕਮ ਹੈ ਗੁਰੂ ਮੰਨ ਲਓ ਗ੍ਰੰਥ, ਜਾਂ ਤੇ ਭੇਜ ਲਾ ਜੇ ਕਹਿਣਾ ਛੱਡ ਦਿਓ, ਜਾਂ ਤੇ ਸਾਰਿਆਂ ਨੂੰ ਭਗਤਾਂ ਦਾ ਹੀ ਦਰਜਾ ਦਿੱਤਾ ਜਾਵੇ ਤਾਂ ਮਨ ਸਾਚੇ ਵੀ ਠੀਕ ਹੈ ਵੀ ਸਾਰਿਆਂ ਨੂੰ ਭਗਤ ਹੀ ਲਿਖਿਆ ਗਿਆ, ਤੇ ਜਾਂ ਸਾਨੂੰ ਦਿਖਾ ਦਿਓ ਇਹਦੇ ਵਿੱਚ ਲਿਖਿਆ ਗਿਆ ਵੀ ਆਹ ਗੁਰੂ ਲਿਖਿਆ ਗਿਆ ਗੁਰੂ ਅਰਜਨ ਦੇਵ ਮਹਾਰਾਜ ਗੁਰੂ ਤੇਗ ਬਹਾਦਰ ਜੀ, ਜਿੱਥੇ ਸਾਰੇ ਨੂੰ ਦਿਖਾ ਦਿਓ ਵੀ ਅੱਗ ਲਿਖਿਆ ਗਿਆ ਗੁਰੂ, ਅਸੀਂ ਵੀ ਉਸ ਹਿਸਾਬ ਨਾਲ ਚੱਲਣਾ ਸ਼ੁਰੂ ਕਰ ਦੇਵਾਂਗੇ। ਪਰ ਅਸੀਂ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਹਾਂ, ਸਾਰਿਆਂ ਦਾ ਹੀ ਧਰਮਾਂ ਦਾ ਸਤਿਕਾਰ ਕਰਦੇ ਹਾਂ, ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ
ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਨਮਾਨ ਦੇ ਨਾਲ ਜਿਹੜਾ ਸਤਿਕਾਰ ਦਿੱਤਾ ਜਾਵੇ, ਕਿਉਂਕਿ ਸਾਡੇ ਇਹ ਮਨਾਂ ਨੂੰ ਠੇਸ ਪਹੁੰਚਦੀ ਹੈ ਜਦੋਂ ਇੱਕ ਕੀਰਤਨ ਵਾਲਾ ਉੱਠ ਕੇ ਕੋਈ ਮਾੜਾ ਮੋਟਾ ਉੱਠ ਕੇ ਉਹ ਜੋ ਦੇਖੋ ਉਹ ਬਾਣੀ ਜਿਹੜੀ ਸੁਣਾਉਣੀ ਉਹ ਘੱਟ ਸੁਣਾਉਣੀ ਆ, ਹੁਣ ਜੇ ਕਥਾ ਵੀ ਕਰਨੀ ਕਰਨੀ ਆ, ਬਾਰ ਬਾਰ ਉਹ ਕੀ ਕਹੂੰਗਾ ਭਗਤ ਰਵਿਦਾਸ ਭਗਤ ਰਵਿਦਾਸ। ਚਾਰ ਸ਼ਬਦਾਂ ਦੇ ਵਿੱਚ ਉਹ ਕਿੰਨੀ ਵਾਰੀ ਭਗਤ ਕਹਿਣ ਦਾ, ਗੱਲ ਉੱਥੇ ਰਹਿੰਦੀ ਤਾਂ ਖੁਦ ਹੀ ਫਿਰ ਕਥਾ ਦੀ ਜਿੰਨੀ ਵੀ ਕਰਦਾ, ਭਾਵ ਕੀ ਉਹ ਆਪਣੇ ਆਪ ਨੂੰ ਸਾਨੂੰ ਨੀਚਤਾ ਦਿਖਾਉਣਾ ਚਾਹੁੰਦੇ ਆ? ਕਹਿਣ ਦਾ ਮਤਲਬ ਤਾਂ ਇਹੀ ਕਿ ਸਾਨੂੰ ਨੀਚਤਾ ਦਿਖਾਉਣਾ ਚਾਹੁੰਦੇ ਵੀ ਇਹ ਨੀਚ ਆ। ਜਿੱਥੇ ਗੁਰੂ ਮਹਾਰਾਜ ਨੇ ਬਾਣੀ ਦਰਜ ਕਰ ਲਈ ਉੱਥੇ, ਕਿਉਂਕਿ ਗੁਰੂ ਮਹਾਰਾਜ ਦੀ ਬਾਣੀ ਤੋਂ ਆਪਾਂ ਸੁਣਦੇ ਹਾਂ ਸਾਰੇ ਕਿ ਗੁਰੂ ਗ੍ਰੰਥ ਸਾਹਿਬ ਦੱਸਦੇ ਵੀ ਕਹਿੰਦੇ ਪੂਰਾ ਨਹੀਂ ਸੀ ਹੋ ਰਿਹਾ, ਜਾਂ ਤਾਂ ਕਹਾਵਤਾਂ ਬਣੀਆਂ ਗਈਆਂ ਜਾਂ ਕਿਹਾ ਗਿਆ ਕਿ ਜਦੋਂ ਗੁਰੂ ਮਹਾਰਾਜ ਦੀ ਬਾਣੀ ਲਿਖਾਉਂਦੇ ਭਾਈ ਗੁਰਦਾਸ ਜੀ ਨੂੰ ਉਹਦੇ ਮਨ ਦੇ ਵਿੱਚ ਘਿਰਨਾ ਆ ਜਾਂਦੀ ਸੀ, ਉਹ ਲਿਖਦਾ ਨਹੀਂ ਸੀਗਾ ਤੇ ਪਿੱਛੋਂ ਸਾਰਾ ਗੁਰੂ ਗ੍ਰੰਥ ਸਾਹਿਬ ਸਾਫ਼ ਹੋ ਜਾਂਦਾ ਸੀਗਾ। ਜਾਂ ਤਾਂ ਗੱਲਾਂ ਬਣੀਆਂ ਗਈਆਂ, ਜੇ ਨਹੀਂ ਉਹਦਾ ਸਾਨੂੰ ਜਿਹੜਾ ਹੈ ਦੱਸਿਆ ਜਾਵੇ ਸੀ ਤਾਂ ਵੀ ਸੋਸਾਇਟੀ ਦੇ ਇਹੀ ਬੇਨਤੀ ਆ ਸਮੂਹ ਸਮਾਜ ਦੇ ਵੱਲੋਂ ਔਰ ਅਨੇਕਾਂ ਹੀ ਜਿਨ੍ਹਾਂ ਨੂੰ ਵਿੱਚ ਭਗਤ ਲਿਖਿਆ ਗਿਆ ਉਹਨਾਂ ਦੇ ਵੱਲੋਂ ਵੀ ਆਪ ਜੀ ਨੂੰ ਬੇਨਤੀ ਹੈ ਕਿ ਸਾਰਿਆਂ ਦਾ ਸਤਿਕਾਰ ਕੀਤਾ ਜਾਵੇ ਔਰ ਉਹਨਾਂ ਨੂੰ ਗੁਰੂਆਂ ਦਾ ਦਰਜਾ ਦਿੱਤਾ ਜਾਵੇ, ਜਿਹੜਾ ਇਹ ਵਿਤਕਰਾ ਹੈ ਇਹ ਵਿੱਚੋਂ ਖਤਮ ਕੀਤਾ ਜਾਵੇ, ਜਾਤ ਵਿਰੋਧੀਆਂ ਨੂੰ ਜਿਹੜਾ ਖਤਮ ਕੀਤਾ ਜਾਵੇ ਤਾਂ ਕਿ ਇੱਕ ਸਾਂਝੀ ਵਾਰਤਾ ਜਿਹੜੀ ਬਣੀ ਰਹੀ ਜਾਵੇ, ਤਾਂ ਕਿ ਕਿਸੇ ਦਾ ਕੋਈ ਵਿਰੋਧ ਨਾ ਹੋਵੇ, ਕਿਸੇ ਦੇ ਮਨ ਦੇ ਵਿੱਚ ਘਿਰਨਾ ਨਾ ਹੋਵੇ। ਫਿਰ ਆਪ ਜੀ ਨੂੰ ਇਹ ਬੇਨਤੀ ਹੈ, ਜੈ ਗੁਰਦੇਵ ਧੰਨ ਗੁਰਦੇਵ। ਲਾਸਟ ਮੈਂ ਆਪ ਜੀ ਦੇ ਵਾਅਦੇ ਰਾਹੀਂ ਇੱਕ ਸੰਦੇਸ਼ ਦੇਣਾ ਚਾਹੁੰਦਾ, ਜਿਹੜੇ ਲੋਕ ਅੱਜ ਤੋਂ ਬਾਅਦ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਕੋਈ ਭਗਤ ਕਹਿਣ ਦੀ ਕੋਸ਼ਿਸ਼ ਕਰੇਗਾ, ਚਾਹੇ ਕਿਸੇ ਮੰਚ ਤੇ ਹੋਵੇ, ਕੋਈ ਸਟੇਜ ਹੋਵੇ, ਚਾਹੇ ਕੋਈ ਧਾਰਮਿਕ, ਚਾਹੇ ਪੋਲੀਟੀਕਲ, ਚਾਹੇ ਕਿਸੇ ਵੀ ਤਰ੍ਹਾਂ ਦੀ ਹੋਵੇ, ਅਗਰ ਕੋਈ ਭਗਤ ਕਹਿੰਦਾ ਉਸਨੂੰ ਉੱਥੇ ਹੀ ਫੜ ਕੇ ਪੁਲਿਸ ਹਵਾਲੇ ਕੀਤਾ ਜਾਵੇਗਾ ਜਾਂ ਬਣਦੀ ਸਜ਼ਾ ਜਿਹੜੀ ਉਹ ਦਿੱਤੀ ਜਾਵੇਗੀ, ਉਹਦੇ ਖਿਲਾਫ਼ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਅਸੀਂ ਅੱਜ ਸਮੂਹ ਜਥੇਬੰਦੀਆਂ ਵੱਲੋਂ ਇਹ ਵੀ ਐਲਾਨ ਕਰਦੇ ਹਾਂ ਕਿ ਅੱਜ ਤੋਂ ਬਾਅਦ ਕੋਈ ਵੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਭਗਤ ਕਹਿਣ ਦੀ ਕੋਸ਼ਿਸ਼ ਨਾ ਕਰੇ। ਆਪਾਂ ਸਹਿਣ ਨਹੀਂ ਕਰਾਂਗੇ ਜੇਕਰ ਕੋਈ ਵੀ ਭਗਤ ਕਹਿੰਦਾ ਤਾਂ ਉਹਦੇ ਖਿਲਾਫ਼ ਡਟ ਕੇ ਕਿਸੇ ਵੀ ਤਰ੍ਹਾਂ ਦੀ ਕੋਈ ਕਾਰਵਾਈ ਕਰਨੀ ਪਈ ਤਾਂ ਉਹ ਕਾਰਵਾਈ ਕਰਾਂਗੇ। ਸੋ ਮੈਂ ਬੇਨਤੀ ਕਰਾਂ ਸਾਡੇ ਅਸ਼ੋਕ ਸੈਲਨ ਜੀ, ਬੇਗਮਪੁਰਾ ਟਾਈਗਰ ਫੋਰਸ ਦੇ ਪ੍ਰਧਾਨ ਅਸ਼ੋਕ ਸੈਲਨ ਜੀ। ਜੈ ਗੁਰਦੇਵ, ਧੰਨ ਗੁਰਦੇਵ। ਮੈਨੂੰ ਲੱਗਦਾ ਕਿ ਸਿੱਖ ਧਰਮ ਵਿੱਚ ਹਮੇਸ਼ਾ ਹੀ ਇੱਕ ਜੋ ਊਚ ਨੀਚ ਦਾ ਫਰਕ ਆ ਇਹਨਾਂ ਦੇ ਮਨਾਂ ਵਿੱਚ ਹੈਗਾ ਆ, ਕਿਉਂਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੋ ਕਿ ਗਿਆਨ ਦੇ ਸਾਗਰ ਆ, ਔਰ ਅਸੀਂ ਕਦੇ ਉਸ ਸਾਗਰ ਵਿੱਚੋਂ ਡੁਬਕੀ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ, ਜਾਂ ਅਸੀਂ ਸਿਰਫ ਬਾਹਲੇ ਗੱਲਾਂ ਕਰਦੇ ਹਾਂ ਜੋ ਗੁਰੂ ਗ੍ਰੰਥ ਸਾਹਿਬ ਵਿੱਚ ਮੈਂ ਕਹਿੰਦਾ ਲਿਖਿਆ ਆ, ਭਗਤ ਰਵਿਦਾਸ ਲਿਖਿਆ, ਭਗਤ ਨਾਮਦੇਵ ਲਿਖਿਆ, ਭਗਤ ਕਬੀਰ ਜੀ ਲਿਖਿਆ ਆ, ਪਰ ਉੱਥੇ ਹੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਆ ਧੰਨ ਧੰਨ ਹਰ ਭਗਤ ਸਤਿਗੁਰ ਹਮਾਰਾ ਜਿੰਦਗੀ ਸੇਵਾ ਤੇ ਹਮ ਹਰ ਨਾਮ ਦੀ ਭੁਲਾਈ। ਗੁਰੂ ਸਾਹਿਬਾਨ ਕਹਿੰਦੇ ਆ ਕਿ ਜਿਹੜੇ ਭਗਤ ਹੈ ਸਾਡੇ ਸਤਿਗੁਰ ਆ। ਹੁਣ ਮੈਂ ਸਮਝਦਾ ਵੀ ਜਿਹੜੇ ਵੀ ਬੰਦੇ ਹੁਣ ਜਿਹੜੇ ਅਕਾਲ ਤਖ਼ਤ ਤੋਂ ਕੋਈ ਜਥੇਦਾਰ ਆ ਜੋ ਸੰਦੇਸ਼ ਦੇ ਰਹੇ ਆ ਵੀ ਆਪਾਂ ਭਗਤ ਹੀ ਕਹਿਣਾ, ਬਾਬਾ ਵੀ ਨਹੀਂ ਕਹਿਣਾ, ਫਿਰ ਉਹਨਾਂ ਨੂੰ ਜਾਂ ਤਾਂ ਬਾਣੀ ਦਾ ਗਿਆਨ ਨਹੀਂ ਹੈਗਾ, ਜੇ ਗਿਆਨ ਹੈਗਾ ਤਾਂ ਉਹ ਸਮਝਣਾ ਨਹੀਂ ਚਾਹੁੰਦੇ। ਜਦੋਂ ਬਾਣੀ ਕਹਿ ਰਹੀ ਆ ਕਿ ਧੰਨ ਧੰਨ ਹਰ ਭਗਤ ਸਤਿਗੁਰ ਹਮਾਰਾ, ਗੁਰੂ ਸਾਹਿਬਾਨ ਕਹਿ ਰਹੇ ਆ ਵੀ ਜਿਹੜੇ ਭਗਤ ਆ ਸਾਡੇ ਸਤਿਗੁਰ ਆ। ਜਦੋਂ ਗੁਰੂ ਮੰਨਣ ਨੂੰ ਤਿਆਰ, ਅਸੀਂ ਮੰਨਣ ਨੂੰ ਕਿਉਂ ਤਿਆਰ ਨਹੀਂ ਆ? ਭਗਤ ਉਹ ਰੱਬ ਦੇ ਹੋਏ ਆ, ਨਾ ਕਿ ਸਾਡੇ ਤੁਹਾਡੇ। ਜਾਂ ਤਾਂ ਅਸੀਂ ਆਪਣੇ ਆਪ ਨੂੰ ਗੁਰੂਆਂ ਤੋਂ ਸਿਆਣੇ ਸਮਝਦੇ ਹਾਂ ਜਾਂ ਜ਼ਿਆਦਾ ਬੁੱਧੀਮਾਨ ਸਮਝਦੇ ਹਾਂ, ਜਿਹੜਾ ਅਸੀਂ ਕੱਲ੍ਹ ਮੰਨਣ ਨੂੰ ਤਿਆਰ ਨਹੀਂ ਹਾਂ ਕਿ ਗੁਰੂ ਗ੍ਰੰਥ ਸਾਹਿਬ ਤਾਂ ਉਹਨਾਂ ਨੂੰ ਭਗਤਾਂ ਨੂੰ ਸਤਿਗੁਰ ਦਾ ਦਰਜਾ ਦੇ ਰਿਹਾ,
ਅਸੀਂ ਫਿਰ ਭਗਤ ਅੜੇ ਹਾਂ। ਦੂਜੀ ਗੱਲ ਕਹਿੰਦੇ ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ ਬਾਣੀ ਅੰਮ੍ਰਿਤ ਸਾਰੇ। ਜਦੋਂ ਬਾਣੀ ਗੁਰੂ ਹੈ, ਜਿਹਨੇ ਬਾਣੀ ਲਿਖੀ ਆ ਉਹ ਭਗਤ ਜਾਂ ਭਟਕ ਜਾ ਹੋ ਸਕਦੇ ਆ, ਜਿਹਨੇ ਲਿਖੀ ਆ ਉਹ ਵੀ ਤਾਂ ਗੁਰੂ ਗੁਰੂ ਹੋਇਆ ਨਾ। ਫਿਰ ਇੱਕ ਵਾਰ ਕਹਿੰਦੇ ਆ ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਜੇ ਗੁਰੂ ਗ੍ਰੰਥ ਮਾਨਿਓ ਤੇ ਫਿਰ ਵਿੱਚ ਜਿਹੜੇ ਗੁਰੂ ਗ੍ਰੰਥ ਪੂਰਾ ਹੈ ਨਾ ਉਹ ਤਾਂ ਸਾਰੇ ਗੁਰੂ ਹੀ ਆ। ਵਿਤਕਰਾ ਕਿੱਦਾਂ ਹੋ ਰਿਹਾ, ਜਦੋਂ ਆਪਾਂ ਅਰਦਾਸ ਕਰਦੇ ਹਾਂ ਨਾ, ਆਪਾਂ ਸੁਣਦੇ ਹਾਂ ਹਰ ਗੁਰਦੇਵ ਜੀ ਅਰਦਾਸ ਸੁਣਦੇ ਹਾਂ, ਉੱਥੇ ਕਿਹਾ ਜਾਂਦਾ ਦਸਾਂ ਗੁਰੂਆਂ ਦੀ ਜਗ ਦੀ ਜੋਤ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ, ਜਦਕਿ ਸਿਰਫ ਛੇ ਗੁਰੂਆਂ ਦੀ ਬਾਣੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਆ। ਜੇ ਆਪਾਂ ਸਾਨੂੰ ਕਹਿਣਾ ਚਾਹੀਦਾ 36 ਮਹਾਂਪੁਰਸ਼ਾਂ ਦੀ ਜਗ ਦੀ ਜੋਤ ਗੁਰੂ ਗ੍ਰੰਥ ਸਾਹਿਬ ਆ, ਨਾ ਕਿ ਦਸਾਂ ਗੁਰੂਆਂ ਜਗ ਦੀ ਜੋਤ। ਇੱਥੋਂ ਸਾਹਮਣੇ ਆ ਰਿਹਾ ਕਿ ਇਹ ਵਿਤਕਰਾ ਹੋ ਰਿਹਾ। ਹੋ ਸਕਦਾ ਕਿ ਜਿਹੜਾ ਜਿਹਨੂੰ ਤੁਸੀਂ ਭਗਤ ਸਾਹਿਬਾਨ ਕਹਿ ਰਹੇ ਆ ਉਹ ਤਕਰੀਬਨ ਜ਼ਿਆਦਾਤਰ SC ਜਾਂ BC ਸਮਾਜ ਨਾਲ ਰਿਲੇਟਿਵ ਆ, ਇਸ ਕਰਕੇ ਵਿਤਕਰਾ ਹੋ ਰਿਹਾ ਕਿ ਆਪਾਂ ਇਹਨਾਂ ਨੂੰ ਉੱਥੇ ਰੱਖਣਾ ਥੱਲੇ ਰੱਖਣਾ। ਇਸ ਕਰਕੇ ਮੇਰੀ ਬੇਨਤੀ ਹੈ ਉਹਨਾਂ ਜਥੇਦਾਰਾਂ ਨੂੰ, ਕਾਲ ਤਖ਼ਤ ਦੇ ਜੋ ਜਥੇਦਾਰ ਆ, ਕਿ ਆਪਾਂ ਇੱਕ ਵਾਰ ਗੁਰੂ ਗ੍ਰੰਥ ਸਾਹਿਬ ਦਾ ਅਧਿਐਨ ਕਰੀਏ ਔਰ ਉਹਦੇ ਇੱਕ ਇੱਕ ਲਫ਼ਜ਼ ਨੂੰ ਪੜ੍ਹੀਏ, ਉਹ 'ਚ ਦੇਖੀਏ ਕਿ ਕਿਹਨੂੰ ਕੀ ਲਿਖਿਆ ਹੋਇਆ। ਗੁਰੂ ਨਾਨਕ ਦੇਵ ਜੀ ਨੂੰ ਮਹੱਲਾ ਪਹਿਲਾ ਲਿਖਿਆ, ਗੁਰੂ ਅਰਜਨ ਦੇਵ ਜੀ ਨੂੰ ਮਹੱਲਾ ਪੰਜਵਾਂ ਲਿਖਿਆ। ਮਹੱਲੇ ਦਾ ਮਤਲਬ ਦਾਸ ਹੁੰਦਾ, ਉਹਨੇ ਦਾਸ ਨਾਨਕ ਲਿਖਿਆ, ਪਰ ਅਸੀਂ ਕਿਤੇ ਕਹੀਏ ਨਾ ਦਾਸ ਨਾਨਕ ਤੇ ਲੜਨੇ ਨੂੰ ਤਿਆਰ ਹੋ ਜਾਂਦੇ ਆ। ਫਿਰ ਜਿਹਨਾਂ 'ਤੇ ਸਾਡੀ ਆਸਥਾ ਆ, ਫਿਰ ਤੁਸੀਂ ਉਹਨਾਂ ਨੂੰ ਭਗਤ ਜਾਂ ਤੁਸੀਂ ਕਿਉਂ ਉਹ ਕੁਛ ਕਹਿੰਦੇ ਆ? ਜੇ ਤੁਹਾਡੀ ਆਸਥਾ ਗੁਰੂਆਂ 'ਚ ਆ, ਤੁਸੀਂ ਗੁਰੂ ਕਹਿੰਦੇ ਆ, ਅਸੀਂ ਵੀ ਸਾਰੇ ਗੁਰੂ ਕਹਿੰਦੇ ਹਾਂ। ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ 5 ਪਿਆਲੇ ਸਾਜੇ ਸੀ ਨਾ ਅਲੱਗ ਅਲੱਗ ਧਰਮ ਵਿੱਚੋਂ, ਅਲੱਗ ਅਲੱਗ ਜਾਤ ਵਿੱਚੋਂ, ਔਰ ਇੱਕੋ ਪਿਆਲੇ ਵਿੱਚ ਉਹਨੇ ਅੰਮ੍ਰਿਤ ਤਿਆਰ ਕਰਕੇ ਤਾਂ ਸਾਰਿਆਂ ਨੂੰ ਛਕਾਇਆ ਸੀਗਾ। ਉਹਨਾਂ ਮਤਲਬ ਸੀਗਾ ਵੀ ਜਾਤਵਾਦ ਖਤਮ, ਜ਼ੁਲਮ ਦੇ ਖਿਲਾਫ਼ ਤੁਸੀਂ ਇਕੱਠੇ ਹੋ ਕੇ ਲੜਨਾ। ਪਰ ਅੱਜ ਮੈਂ ਕਹਿੰਦਾ ਗੁਰੂ ਮਹਾਰਾਜ ਦੇ, ਗੁਰੂ ਗੋਬਿੰਦ ਸਿੰਘ ਜੀ ਨੇ ਜੋ ਜਿੰਨੀ ਮਿਹਨਤ ਕੀਤੀ ਆ, ਅੱਜ ਦੇ ਜਿਹੜੇ ਕੁਛ ਠੇਕੇਦਾਰ ਆ ਧਰਮ ਦੇ, ਉਹਨੇ ਪਾਣੀ ਫੇਰਤਾ ਗੁਰੂਆਂ ਦੀ ਸੋਚ ਦੇ ਵੀ। ਸੋ ਜੈ ਗੁਰੂ ਦੇ, ਧੰਨ ਗੁਰੂ ਦੇ। ਹਾਂਜੀ ਦਿਵੰਗਤ ਜੀ, ਕੁਛ ਕੋਈ ਜੈ ਗੁਰੂ ਜੀ, ਧੰਨ ਗੁਰੂ ਜੀ। ਅੱਜ ਜੋ ਗੱਲ ਹੋ ਰਹੀ ਹੈ, ਹਰ ਇਨਸਾਨ ਚਾਹੁੰਦਾ ਕਿ ਮੇਰਾ ਇੱਜ਼ਤਮਾਨ ਹੋਵੇ। ਆਪਾਂ ਜਿੱਥੇ ਵੀ ਜਾਈਏ, ਚਾਹੇ ਉਹ ਪਰਿਵਾਰ ਦੇ ਵਿੱਚ ਹੋਵੇ, ਚਾਹੇ ਰਿਸ਼ਤੇਦਾਰਾਂ ਦੇ ਵਿੱਚ ਹੋਵੇ, ਅਤੇ ਜੇ ਰਿਸ਼ਤੇਦਾਰਾਂ ਦੇ ਵਿੱਚ ਸਾਡਾ ਕੋਈ ਸਤਿਕਾਰ ਨਾ ਕਰਦਾ ਹੋਵੇ ਤਾਂ ਆਪਾਂ ਉਹਨਾਂ ਦੇ ਜਾਣਾ ਛੱਡ ਦੇਈਦਾ। ਅੱਜ ਰਵਿਦਾਸੀਆ ਧਰਮ ਬਣਿਆ, ਉਸਦੇ ਬਣਨ ਦਾ ਕਾਰਨ ਵੀ ਇਹੀ ਆ ਕਿ ਸਾਨੂੰ ਸਤਿਕਾਰ ਨਹੀਂ ਮਿਲ ਰਿਹਾ। ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਹਿ ਕੇ ਪੁਕਾਰ ਰਿਹਾ। ਸਤਿਗੁਰ ਰਵਿਦਾਸ ਮਹਾਰਾਜ ਜੀ ਆਪਣੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਗ੍ਰੰਥ ਦੇ ਵਿੱਚ ਸ਼ਬਦ ਨੰਬਰ 67 ਉਹਦੇ ਵਿੱਚ ਲਿਖ ਰਿਹਾ ਕਿ ਰਾਮ ਜਨ ਹੋਉ ਨਾ ਭਗਤ ਕਹਾਉ, ਸੇਵਾ ਕਰੋ ਨਾ ਦਾਸਾ। ਸਤਿਗੁਰ ਰਵਿਦਾਸ ਮਹਾਰਾਜ ਜੀ, ਜਿਵੇਂ ਸਵਾਮੀ ਜੀ ਹੁਣੇ ਦੱਸਿਆ ਪਹਿਲਾਂ ਕਿ ਤੋਹੀ ਮੋਹੀ ਮੋਹੀ ਤੋਹੀ ਸ਼ਬਦ ਦੇ ਵਿੱਚ ਉਸ ਪਰਮਾਤਮਾ ਨੂੰ ਕਹਿਤਾ ਤੇਰੇ ਮੇਰੇ ਵਿੱਚ ਫਰਕ ਕੀ ਹੈ। ਔਰ ਇਸ ਸ਼ਬਦ ਵਿੱਚ 67ਵੇਂ ਸ਼ਬਦ ਵਿੱਚ ਸਤਿਗੁਰੂ ਜੀ ਨੇ ਕਹਿ ਦਿੱਤਾ ਕਿ ਨਾ ਮੈਂ ਕਿਸੇ ਦਾ ਸੇਵਕ ਕਹਾਉਣਾ, ਨਾ ਮੈਂ ਕਿਸੇ ਦਾ ਦਾਸ ਕਹਾਉਣਾ,
ਤੇ ਨਾ ਮੈਂ ਕਿਸੇ ਦਾ ਭਗਤ ਕਹਾਉਣਾ। ਖੁਦ ਸਾਕਸ਼ਾਤ ਪਰਮਾਤਮਾ ਦਾ ਰੂਪ ਬਣ ਕੇ ਇਸ ਸੰਸਾਰ ਵਿੱਚ ਆਏ ਔਰ ਉਸ ਸਮੇਂ ਆਏ ਜਦੋਂ ਜਾਤ ਪਾਤ ਦਾ ਬਹੁਤ ਵੱਡਾ ਬੋਲਬਾਲਾ ਸੀ। ਕਾਂਛੀ ਬਨਾਰਸ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਔਰ ਜਿਸ ਵੇਲੇ ਜਨਮ ਹੋਇਆ ਤੁਸੀਂ ਗੁਰੂ ਪਿਆਰੇ ਸਾਹਿਬ ਸਿੰਘ ਅੱਜ ਤੋਂ 600 ਸਾਲ ਪਹਿਲਾਂ ਕਿਹੋ ਜਿਹਾ ਸਮਾਂ ਹੋਵੇਗਾ ਜਦੋਂ ਉਹਨਾਂ ਦਾ ਜਨਮ ਹੋਇਆ ਤੇ ਉਹਨਾਂ ਨੂੰ ਉਸ ਸ਼ਹਿਰ ਦੇ ਵਿੱਚ ਜਾਤ ਪਾਤ ਦੇ ਨਾਲ ਜੋ ਉਸ ਵੇਲੇ ਦੇ ਉੱਥੇ ਮਨੁਵਾਦੀ ਲੋਕ ਸੀ ਉਹਨਾਂ ਦੇ ਨਾਲ ਆਪਣੀ ਬਾਣੀ ਦੇ ਆਧਾਰ ਤੇ ਉਹਨਾਂ ਨੇ ਗੱਲ ਕੀਤੀ ਔਰ ਉਹ ਸਤਿਗੁਰ ਰਵਿਦਾਸ ਮਹਾਰਾਜ ਜੀ ਦੇ ਸੇਵਕ ਬਣੇ ਹਨ। ਔਰ ਧੰਨ ਧੰਨ ਜਗਤ ਪਿਤਾ ਸਤਿਗੁਰ ਰਵਿਦਾਸ ਮਹਾਰਾਜ ਦੀ ਗੱਲ ਕਰ ਲਈਏ ਔਰ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਬਣੇ ਦੀ ਗੱਲ ਕਰ ਲਈਏ ਆਪਾਂ 1433 ਸੰਨ ਦੇ ਵਿੱਚ ਈਸਵੀ ਵਿੱਚ ਸਤਿਗੁਰ ਰਵਿਦਾਸ ਮਹਾਰਾਜ ਜੀ ਦਾ 1370 ਲੈ ਲਓ ਈਸਵੀ ਲਾ ਲਓ 1433 ਸਾਲ ਲਾ ਲਓ ਉਦੋਂ ਜਨਮ ਹੋਇਆ ਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ 350 ਸਾਲ ਨਹੀਂ ਹੁਣ ਥੋੜ੍ਹੇ ਦੇਰ ਹੋਈ ਪਹਿਲਾਂ ਹੀ ਮੇਰੇ ਖਿਆਲ ਘੱਟੋ ਘੱਟ 15 ਸਾਲ ਹੋਏ ਮਨਾਏ ਨੂੰ ਇਹਨਾਂ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਕੀ ਪੁੱਛ ਕੇ ਲਿਖਿਆ ਸੀ ਵੀ ਭਾਈ ਆਪਾਂ ਤੁਹਾਡੀ ਬਾਣੀ ਦਰਜ ਕਰਨ ਲੱਗੇ ਤੁਹਾਨੂੰ ਗੁਰੂ ਲਿਖੀਏ ਜਾਂ ਭਗਤ ਲਿਖੀਏ ਕਿਉਂਕਿ ਜੇ ਅੱਜ ਆਪਣੇ ਕੋਲ ਪੇਜ ਹੈ ਇਹ ਪੇਪਰ ਤੁਹਾਨੂੰ ਦੇ ਦਿੱਤਾ ਅਸੀਂ ਚਲੇ ਜਾਂਦੇ ਇੱਥੋਂ ਇਹਦੇ ਤੋਂ ਬਾਅਦ ਤੁਸੀਂ ਆਪਣੇ ਬੋਰਡ ਤੇ ਕੀ ਲਿਖਦੇ ਕੀ ਨਹੀਂ ਲਿਖਦੇ ਤਾਂ ਤੁਹਾਡੇ ਤੇ ਨਿਰਭਰ ਕਰਦਾ ਔਰ ਜੇ ਮੈਂ ਮੌਜੂਦ ਹੋਇਆ ਇੱਥੇ ਤੇ ਤੁਹਾਡੇ ਕੋਲੋਂ ਸਹੀ ਕਰਾਊਂਗਾ ਵੀ ਭਾਈ ਤੁਸੀਂ ਆਹ ਗੱਲ ਤੇ ਲਿਖਿਆ ਔਰ ਬਕਾਇਦਾ ਉਹ ਚੀਜ਼ ਦੀ ਮਾਫ਼ੀ ਵੀ ਮੰਗਣੀ ਪੈ ਜਾਂਦੀ ਜਿਸ ਬੰਦੇ ਨੇ ਲਿਖਿਆ ਹੋਵੇ। ਪਰ ਜਦੋਂ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਦੁਨੀਆਂ ਤੇ ਅੱਜ ਸਾਡੇ ਵੱਲੋਂ ਵਿੱਚ ਭਾਵੇਂ ਸਰੀਰ ਪੱਖੋਂ ਨਹੀਂ ਪਰ ਅੱਜ ਵੀ ਸਾਡੇ ਵਿੱਚ ਉਹ ਆਪਣੀ ਬਾਣੀ ਦੇ ਰਾਹੀਂ ਮੌਜੂਦ ਹਨ ਜਦ ਉਹਨਾਂ ਨੂੰ ਜ਼ਿਆਦਾ ਪੁੱਛ ਕੇ ਲਿਖਿਆ ਹੋਵੇ ਵੀ ਤੁਸੀਂ ਤੁਹਾਨੂੰ ਗੁਰੂ ਲਿਖੀਏ ਕਿ ਭਗਤ ਲਿਖੀਏ ਜ਼ਿਆਦਾ ਪੁੱਛ ਕੇ ਲਿਖਿਆ ਹੋਵੇ ਸਤਿਗੁਰੂ ਰਵਿਦਾਸ ਮਹਾਰਾਜ ਨੇ ਆਪਣੀ ਹਾਮੀ ਭਰੀ ਹੋਵੇ ਵੀ ਹਾਂ ਵੀ ਭਾਈ ਮੈਨੂੰ ਭਗਤ ਲਿਖ ਦਿਓ ਫਿਰ ਤਾਂ ਆਪਾਂ ਗੱਲ ਮੰਨ ਲੈਂਦੇ ਹਾਂ। ਪਰ ਉਹ ਮੌਜੂਦ ਹੀ ਨਹੀਂ ਸੀ ਉਸ ਵੇਲੇ ਉਹਨਾਂ ਨੂੰ ਪੁੱਛਿਆ ਨਹੀਂ ਗਿਆ ਸਾਡਾ ਸਮਾਜ ਉਸ ਵੇਲੇ ਇੰਨਾ ਪੜ੍ਹਿਆ ਲਿਖਿਆ ਨਹੀਂ ਸੀ ਅੱਜ ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਦੱਸ ਦਿੱਤਾ। ਹੁਣ ਇੱਕ ਉਦਾਹਰਨ ਦੇ ਤੌਰ ਤੇ ਇਹਨੂੰ ਆਪਾਂ ਗੱਲ ਲੈ ਲਈਏ ਇੱਕ ਕਹਿਣ ਦੇ ਵਿੱਚ ਇਹ ਆ ਕਿਉਂਕਿ ਜੇ ਆਪਾਂ ਗੱਲ ਕਰੀਏ ਦੂਸਰੇ ਪਾਸੇ ਨੂੰ ਹੋ ਜਾਂਦੀ ਆ ਰਮਾਇਣ ਸਾਰਿਆਂ ਨੇ ਦੇਖੀ ਆ ਦੇਖੀ ਕਿ ਨਹੀਂ ਆਪਾਂ ਸਾਰਿਆਂ ਨੇ ਜਿਸ ਵੇਲੇ ਲਕਸ਼ਮਣ ਜੀ ਮੁਰਸ਼ਿਦ ਹੋਏ ਉਹਨਾਂ ਨੂੰ ਸੰਜੀਵਨੀ ਬੂਟੀ ਲੈਣ ਭੇਜਿਆ ਕਿ ਜਾ ਭਾਈ ਆਹ ਫਲਾਨੀ ਪਹਾੜੀ ਤੇ ਆਹ ਸੰਜੀਵਨੀ ਬੂਟੀ ਆ ਤੂੰ ਲੈ ਕੇ ਆਉਣੀ ਆ। ਹਨੂੰਮਾਨ ਜੀ ਜਾਂਦੇ ਉੱਥੇ ਦੇਖਦੇ ਕਿ ਸਾਰੀਆਂ ਬੂਟੀਆਂ ਜਿਹੜੀਆਂ ਬਹੁਤ ਚਮਕ ਰਹੀਆਂ ਸੀ ਕਿਉਂਕਿ ਜਿਹੜੀ ਗੁਰੂਆਂ ਦੀ ਬਾਣੀ ਆ ਨਾ ਚਾਹੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਆ ਚਾਹੇ ਅੰਮ੍ਰਿਤ ਬਾਣੀ ਆ ਜਾਂ ਹੋਰ ਵੀ ਜਿੰਨੇ ਧਾਰਮਿਕ ਗ੍ਰੰਥ ਹੈ ਉਹਦੇ ਵਿੱਚ ਸਾਨੂੰ ਕੁੱਝ ਨਾ ਕੁੱਝ ਸਿੱਖਣ ਨੂੰ ਮਿਲਦਾ ਨਾ ਕਿ ਕਿਸੇ ਦਾ ਆਪਾਂ ਵਿਰੋਧ ਕਰ ਦਈਏ ਕੋਈ ਨੀਵਾਂ ਕੋਈ ਉੱਚਾ ਕਿਉਂਕਿ ਜਿਹੜਾ ਪਰਮਾਤਮਾ ਨੂੰ ਮੰਨਦਾ ਉਹ ਸਾਰੇ ਉੱਚੇ ਹੁੰਦੇ ਕੋਈ ਨੀਵਾਂ ਨਹੀਂ ਹੁੰਦਾ। ਹੁਣ ਗੱਲ ਆ ਕਿ ਉੱਥੇ ਜੇ ਹਨੂੰਮਾਨ ਨੂੰ ਪਤਾ ਹੁੰਦਾ ਵੀ ਆਹ ਸੰਜੀਵਨੀ ਬੂਟੀ ਆ ਕੀ ਉਸਨੂੰ ਪਹਾੜ ਚੱਕਣ ਦੀ ਲੋੜ ਸੀ ਕੀ ਲੋੜ ਸੀ ਉਹਨੂੰ ਨਹੀਂ ਕਿਉਂ ਕਿਉਂਕਿ ਉਹਨੂੰ ਪਤਾ ਨਹੀਂ ਸੀ ਵੀ ਸੰਜੀਵਨੀ ਬੂਟੀ ਕਿਹੜੀ ਆ ਕਿਉਂਕਿ ਉਹ ਸਾਰੀਆਂ ਬੂਟੀਆਂ ਚਮਕ ਰਹੀਆਂ ਸੀ। ਅੱਜ ਜੇ ਗੱਲ ਕਰ ਲਈਏ ਸਾਨੂੰ ਅੱਜ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਅਸੀਂ ਹੁਣ ਵੀ ਮੰਨਦੇ ਹਾਂ ਹੁਣ ਵੀ ਸਤਿਕਾਰ ਕਰਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਕਿਉਂਕਿ ਉਹ ਸਤਿਕਾਰਯੋਗ ਹੈ ਸਤਿਕਾਰਯੋਗ ਰਹਿਣਾ ਕਿਸੇ ਇੱਕ ਬੰਦੇ ਦੇ ਕਹਿਣ ਦੇ ਨਾਲ ਕਿਸੇ ਦੋ ਬੰਦੇ ਦੇ ਕਹਿਣ ਨਾਲ ਉਹਦੀ ਕਿਸੇ ਦੀ ਇੱਜ਼ਤ ਘੱਟ ਨਹੀਂ ਜਾਣੀ ਤੇ ਉਹ ਸਤਿਕਾਰਯੋਗ ਹੀ ਰਹਿਣਾ ਤੇ ਇਸ ਕਰਕੇ ਜਿਵੇਂ ਹਨੂੰਮਾਨ ਜੀ ਪਹਾੜ ਚੱਕ ਲਿਆਏ ਸਾਡੇ ਬਜ਼ੁਰਗਾਂ ਨੂੰ ਨਹੀਂ ਸੀ ਪਤਾ ਕਹਿ ਦਿਓ
ਕਿ ਸਾਡੇ ਗੁਰੂ ਦੀ ਬਾਣੀ ਕਿਹੜੀ ਆ, ਸਾਡੇ ਸੰਤਾਂ ਮਹਾਂਪੁਰਸ਼ਾਂ ਨੇ ਅੱਜ ਸਾਨੂੰ ਦੱਸ ਦਿੱਤਾ ਕਿ ਅੰਮ੍ਰਿਤ ਬਾਣੀ ਗ੍ਰੰਥ ਸਾਹਿਬ ਕਿਹੜਾ ਹੈ, ਸਾਡੇ ਗੁਰੂ ਘਰਾਂ ਦੇ ਵਿੱਚ ਅੰਮ੍ਰਿਤ ਬਾਣੀ ਗ੍ਰੰਥ ਸਾਹਿਬ ਹੀ ਰੱਖਿਆ। ਔਰ ਅਸੀਂ ਅੱਜ ਗੱਲ ਕਰਦੇ ਹਾਂ ਕਿ ਸਾਨੂੰ ਜੇਕਰ ਸਾਡੇ ਸਾਹਮਣੇ ਕੋਈ ਕਹੇਗਾ ਕਿ ਸਾਡੇ ਸਾਹਮਣੇ ਕੋਈ ਭਗਤ ਕਹੇਗਾ, ਉਸਨੂੰ ਅਸੀਂ ਮੂੰਹ ਦਾ ਉਹਦੇ ਮੂੰਹ ਤੇ ਜਵਾਬ ਦੇਵਾਂਗੇ ਵੀ ਭਾਈ ਭਗਤ ਕਹਿਣ ਦਾ ਜਵਾਬ ਕੀ ਹੁੰਦਾ, ਉਹਨੂੰ ਮੂੰਹ ਤੇ ਦੱਸਾਂਗੇ। ਜੇਕਰ ਅਸੀਂ ਜੇ ਚਾਹੁੰਦੇ ਹਾਂ ਸਾਡਾ ਸਤਿਕਾਰ ਹੋਵੇ ਤੇ ਸਾਡਾ ਸਤਿਕਾਰ ਉਦਾਸੀਆ ਧਰਮ ਦੇ ਵਿੱਚ ਹੈ, ਜਿੰਨੇ ਵੀ ਗੁਰੂ ਮਹਾਰਾਜ ਜਿੰਨੇ ਵੀ ਸਾਰੇ ਸਾਡੇ ਡੇਰੇ ਹਨ ਜਾਂ ਜਿੰਨੇ ਵੀ ਹਨ ਉਹਨਾਂ ਨੂੰ ਵੀ ਬੇਨਤੀ ਕਰਦਾ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਕਿ ਆਓ ਅਸੀਂ ਇਸ ਗੱਲ ਤੇ ਬੈਠ ਕੇ ਉਹਨਾਂ ਨਾਲ ਗੱਲ ਕਰੀਏ, ਅਕਾਲ ਤਖ਼ਤ ਨਾਲ ਗੱਲ ਕਰੀਏ ਕਿ ਸਾਡੇ ਰਹਿਬਰ ਧੰਨ ਧੰਨ ਜਗਤ ਪਿਤਾ ਸਤਿਗੁਰ ਅਵਦਾਸ ਮਹਾਰਾਜ ਜੀ ਨੂੰ ਗੁਰੂ ਦਾ ਦਰਜਾ ਦਿੱਤਾ ਜਾਵੇ। ਜੇ ਨਹੀਂ ਦਰਜਾ ਦਿੱਤਾ ਜਾਂਦਾ ਤਾਂ ਅਸੀਂ ਬਾਈਕਾਟ ਵੀ ਕਰਾਂਗੇ ਉਹਨਾਂ ਦਾ, ਕਿਉਂਕਿ ਸਤਿਕਾਰ ਉਦੋਂ ਹੀ ਦਿੱਤਾ ਜਾਂਦਾ ਜਦੋਂ ਤੁਹਾਡਾ ਸਤਿਕਾਰ ਹੋਵੇਗਾ। ਜੇ ਤੁਹਾਡਾ ਸਤਿਕਾਰ ਨਹੀਂ ਹੈ ਤਾਂ ਫਿਰ ਤੁਹਾਨੂੰ ਵੀ ਸਤਿਕਾਰ ਦੇਣ ਦੀ ਲੋੜ ਨਹੀਂ ਹੈ ਕਿਸੇ ਨੂੰ। ਜੈ ਗੁਰਦੇਵ, ਧੰਨ ਗੁਰਦੇਵ ਜੀ। ਹਾਂਜੀ ਡਾਕਟਰ ਸਾਹਿਬ, ਜਿਹੜਾ ਸਤਿਕਾਰ ਮੰਗਦੇ ਆ ਗੁਰੂਆਂ ਲਈ, ਗੁਰੂਆਂ ਦੇ ਸਤਿਕਾਰ ਮੰਗਣ ਦੀ ਲੋੜ ਸਮਝਦੇ ਜੀ? ਨਹੀਂ ਜੀ, ਆਪਾਂ ਉਹਨਾਂ ਕੋਲੋਂ ਕੋਈ ਨਹੀਂ ਮੰਗਣਾ ਚਾਹੁੰਦੇ ਜੀ, ਸਪੀਕ ਨਹੀਂ ਲੈਣੀ ਚਾਹੁੰਦੇ ਆਪਾਂ ਗੁਰੂਆਂ ਦੇ ਸਤਿਕਾਰ ਲਈ, ਕਿਉਂ ਸਾਡੇ ਬਾਪ ਹੈ ਸਤਿਕਾਰ ਅਸੀਂ ਕਰਨਾ, ਔਲਾਦ ਨੇ ਬਾਪ ਦਾ ਸਤਿਕਾਰ ਕਰਨਾ, ਤਾਂ ਕਿਸੇ ਕੋਲੋਂ ਭੀਖ ਮੰਗ ਕੇ ਸਤਿਕਾਰ ਨਹੀਂ ਲਿਆ ਜਾਂਦਾ। ਆਪਾਂ ਤਾਂ ਇਹ ਕਹਿੰਦੇ ਹਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ ਮਰਿਆਦਾ ਉਹਨੂੰ ਅਮਲੀਜਾਮਾ ਪਹਿਨਾ ਜਾਵੇ, ਕਿਉਂਕਿ ਅਕਾਲ ਤਖ਼ਤ ਦੀ ਮਰਿਆਦਾ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਉੱਥੇ ਨਿਸ਼ਾਨ ਸਾਹਿਬ ਖੰਡਾ ਹੋਣਾ ਚਾਹੀਦਾ। ਇਸ ਕਰਕੇ ਆਪਾਂ ਇਹ ਗੱਲ ਕਹਿੰਦੇ ਹਾਂ ਕਿ ਜਿੱਥੇ ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਉੱਥੇ ਖੰਡੇ ਦਾ ਨਿਸ਼ਾਨ ਸਾਹਿਬ ਚਲਾਇਆ ਜਾਵੇ, ਉਹਨਾਂ ਨੂੰ ਆਪਣੀ ਮਰਿਆਦਾ ਜਿਹੜੀ ਆ ਉਹ ਆਪਣੀ ਮਰਿਆਦਾ ਲਾਗੂ ਕੀਤੀ ਜਾਵੇ। ਆਪਾਂ ਨਹੀਂ ਕਹਿੰਦੇ ਕਿ ਸਾਨੂੰ ਸਤਿਕਾਰ ਸਾਡੇ ਗੁਰੂ ਦਿੱਤਾ ਜਾਵੇ, ਉਹਦਾ ਸਤਿਕਾਰ ਅਸੀਂ ਕਰਨਾ ਔਰ ਅਸੀਂ ਦੇਖਣਾ ਸੀ ਕਿਵੇਂ ਕਰਾਉਣਾ ਸਤਿਕਾਰ, ਤੇ ਸਾਨੂੰ ਕਿਸੇ ਦੇ ਕਹਿਣ ਦੇ ਨਾਲ ਕਿ ਜੇ ਅੱਜ ਅਕਾਲ ਤਖ਼ਤ ਦਾ ਜਥੇਦਾਰ ਜਾਂ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਧਾਮੀ ਜੀ ਜੇ ਕਹੇ ਕਿ ਮੈਂ ਗੁਰੂ ਰਵਿਦਾਸ ਮਹਾਰਾਜ ਨੂੰ ਅੱਜ ਤੋਂ ਗੁਰੂ ਕਹਿਣ ਦਾ ਐਲਾਨ ਕਰਦਾ, ਤੇ ਉਹਦੇ ਕਹਿਣ ਦੇ ਨਾਲ ਗੁਰੂ ਥੋੜੀ ਬਣ ਜਾਣੇ, ਗੁਰੂ ਤਾਂ ਅਸੀਂ ਪਹਿਲੇ ਮੰਨ ਚੁੱਕੇ ਹਾਂ, ਅਕਾਲ ਪੁਰਖ ਦੇ ਪਰਮਾਤਮਾ ਦਾ ਅਭੇਦ ਸਨ ਉਹ, ਬਾਣੀ ਦੀ ਵਿਖਿਆਨ ਹੈ ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਤਾਂ ਫਿਰ ਅਸੀਂ ਕੌਣ ਹੁੰਦੇ ਕਹਿਣ ਵਾਲੇ ਕਿ ਉਹ ਭਗਤ ਆ ਜਾਂ ਕੁਛ ਵੀ ਹੈਗਾ। ਜੀ ਅਸੀਂ ਕੱਲ ਨੰਬਰ ਲੈ ਕੇ ਕੱਲ ਜਥੇਦਾਰ ਸੋਰੀ ਜੋ ਅਕਾਲ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹੈ ਹਰਜਿੰਦਰ ਸਿੰਘ ਧਾਮੀ ਜੀ, ਉਹਨਾਂ ਨਾਲ ਕੱਲ ਕੋਸ਼ਿਸ਼ ਤਿੰਨ ਚਾਰ ਵਾਰ ਟਰਾਈ ਕੀਤੀ ਹੈ, ਬਾਅਦ ਵਿੱਚ ਉਹਨਾਂ ਦਾ ਰਿਪਲਾਈ ਆਇਆ ਤੇ ਅੱਜ ਉਹ ਸਮਾਂ ਦੇਣਗੇ। ਉਮੀਦ ਹੈ ਕਿ ਸਾਨੂੰ 27 ਤਰੀਕ ਇਸ ਮਹੀਨੇ ਦੀ ਜਿਹੜੀ 27 ਤਰੀਕ ਦੀ ਮੀਟਿੰਗ ਲਈ ਬੁਲਾਇਆ ਜਾ ਸਕਦਾ। ਉਸ ਮੀਟਿੰਗ ਵਿੱਚ ਵਿਚਾਰ ਤਾਂ ਇਹੀ ਚਰਚਾ ਹੋਵੇਗੀ ਕਿ ਵਖਰੇਵਾ ਨਾ ਪੈਦਾ ਹੋਵੇ, ਕੋਈ ਕਿਸੇ ਦੇ ਨਾਲ ਲੜਾਈ ਝਗੜੇ ਕੋਈ ਦੂਤ ਵੈਰ ਨਾ ਪੈਦਾ ਹੋਵੇ, ਕਿਉਂਕਿ ਜੇਕਰ ਅੱਜ ਅਲੱਗ ਅਲੱਗ ਧਰਮਾਂ ਦੇ ਗੁਰੂ ਘਰ, ਚਾਹੇ ਕੋਈ ਸੈਣੀ ਗੁਰਦੁਆਰਾ, ਕੋਈ ਸਿੰਘ ਸਭਾ ਗੁਰਦੁਆਰਾ, ਕੋਈ ਸੈਣੀ ਅਲੱਗ ਅਲੱਗ ਨਾਵਾਂ ਦੇ ਉੱਤੇ ਗੁਰਦੁਆਰਾ, ਸਿੰਘ ਸਭਾ ਗੁਰਦੁਆਰਾ, ਨਾਨਕ ਸਾਹਿਬ, ਏਦਾਂ ਅਲੱਗ ਅਲੱਗ ਗੁਰੂ ਗੋਬਿੰਦ ਸਿੰਘ ਗੁਰਦੁਆਰਾ, ਗੁਰੂ ਤੇਗ ਬਹਾਦਰ ਗੁਰਦੁਆਰਾ, ਅਲੱਗ ਅਲੱਗ ਨਾਵਾਂ ਦੇ ਗੁਰੂ ਘਰ ਬਣ ਗਏ ਆ, ਉਹ ਬਣਨ ਦਾ ਕਾਰਨ ਕੀ ਆ? ਬਣਨ ਦਾ ਕਾਰਨ ਹੀ ਇਹ ਹੈ ਕਿ ਉਹਨਾਂ ਨੇ ਆਪਣੇ ਦਿਲਾਂ ਦੇ ਅੰਦਰੋਂ ਜਿਹੜੇ ਕਿ ਸੌੜੀ ਸੋਚ ਦੇ ਮਾਲਕ ਜਿਹੜੇ ਅੱਜ ਉੱਥੇ ਕਾਬਜਧਾਰੀ ਹੋ ਗਏ ਆ, ਉਹਨਾਂ ਨੇ ਆਪਣੇ ਅੰਦਰੋਂ ਸੌੜੀ ਸੋਚ ਨਹੀਂ ਛੱਡੀ, ਇਸੇ ਕਰਕੇ ਹੀ ਵੱਖਰੇ ਵੱਖਰੇ ਗੁਰੂ ਘਰ ਬਣੇ ਆ। ਮੈਂ ਤਾਂ ਇਹ ਕਹਿੰਦਾ ਕਿ ਥੋੜਾ ਸਮਾਂ ਹੋਰ ਹੈ, ਕਿਤੇ ਇਹ ਨਾ ਹੋ ਜਾਵੇ ਕਬੀਰ ਪੰਥੀ ਵੀ ਆਪਣਾ ਅਲੱਗ ਰੱਥ ਬਣਾ ਕੇ ਤੇ ਅਲੱਗ ਧਰਮ ਐਲਾਨ ਕਰ ਦੇਣ। ਲੱਗਦਾ ਹੈ ਕਿ ਉਹਨਾਂ ਦੀ ਤਿਆਰੀ ਚੱਲ ਰਹੀ ਹੈ, ਉਹ ਵੀ ਥੋੜੇ ਸਮੇਂ ਦੇ ਵਿੱਚ ਹੀ ਕਬੀਰ ਪੰਥ ਕਬੀਰ ਧਰਮ ਬਣਾਉਣ ਜਾ ਰਹੇ ਹਨ। ਤਾਂ ਇਹ ਥੋੜੀ ਵੀ ਜੇ ਆਪਾਂ ਕਿਸੇ ਨੇ ਰਾਮਗੜੀਆਂ ਨੇ ਅਮਲ ਛਕ ਲਿਆ ਤੇ ਉਹਨੂੰ ਰਾਮਗੜੀਆ ਸਿੱਖ ਕਹਿ ਲਈਏ, ਜੇ ਕਿਸੇ ਚਮਾਰ ਨੇ ਅਮਲ ਛਕ ਲਿਆ ਤੇ ਉਹਨੂੰ ਰਵਦਾਸੀਆ ਸਿੱਖ ਕਹਿ ਲਈਏ, ਵਾਲਮੀਕੀ ਛਕ ਲਿਆ ਤਾਂ ਮਾਝੀ ਸਿੱਖ, ਜਾਤ ਪਾਤ ਹੈ। ਗੁਰੂਆਂ ਨੇ ਜਾਤ ਪਾਤ ਖਤਮ ਕੀਤੀ ਹੈ, ਇਹ ਲੋਕ ਜਾਤ ਪਾਤ ਨੂੰ ਬੜਾਵਾ ਦੇ ਰਹੇ, ਆਪਾਂ ਜਾਤ ਪਾਤ ਖਤਮ ਕਰਨਾ ਚਾਹੁੰਦੇ ਹਾਂ, ਕਿਉਂ ਬਾਣੀ ਵਿੱਚ ਕਿਹਾ ਜਾਤ ਪਾਤ ਕੇ ਖੇਲਵੇ ਜੋ ਕੇਲਣ ਮੇ ਪਾਤ, ਜਿੱਦਾਂ ਕੇਲੇ ਦੀਆਂ ਛਿਲਕਾਂ ਉਧੇੜੀ ਜਾਂ ਉਧੇੜੀ ਉਹ ਚ ਜਾਤ ਨਿਕਲੀ ਜਾਂਦੀ, ਇਹਨਾਂ ਨੇ ਉਹ ਜਾਤ ਪਾਤ ਛੱਡੀ ਨਹੀਂ, ਗੁਰੂਆਂ ਨੇ ਤਾਂ ਜਾਤ ਪਾਤ ਦੇ ਖਿਲਾਫ ਸੰਘਰਸ਼ ਕੀਤਾ, ਇਹਨਾਂ ਨੇ ਜਾਤ ਪਾਤ ਲੈ ਕੇ ਮੋਹਰੇ ਖੜੀ ਕਰਤੀ, ਗੁਰੂ ਦੀ ਅਗਵਾਈ ਨਹੀਂ ਹੋ ਸਕਦੀ, ਜਾਤ ਪਾਤ ਅਸੀਂ ਖਤਮ ਕਰਦੇ ਹਾਂ ਜੀ। ਦੇਖੋ ਜਦੋਂ ਬਾਬਾ ਸਾਹਿਬ ਜੀ ਨੇ ਕਿਤੇ ਕਸਮ ਖਾਧੀ ਸੀ, ਉਹਨਾਂ ਨੇ ਉਸ ਵੇਲੇ ਕਸਮ ਖਾਧੀ ਸੀ
ਮਜਬੂਰ ਸੀ ਉਸ ਵੇਲੇ ਜਾਤ ਪਾਤ ਦੇ ਆਧਾਰ ਦੇ ਉੱਤੇ। ਉਹਨਾਂ ਨੇ ਕਸਮ ਖਾਧੀ ਸੀ ਕਿ ਮੈਂ ਜੰਮਿਆ ਹਿੰਦੂ ਜ਼ਰੂਰ ਹਾਂ, ਕਿਉਂਕਿ ਮੇਰੇ ਬੱਸ ਦੀ ਗੱਲ ਨਹੀਂ, ਜਨਮ ਲੈਣਾ ਕਿਸੇ ਦੇ ਬੱਸ ਦੀ ਗੱਲ ਨਹੀਂ ਹੁੰਦੀ, ਲੇਕਿਨ ਮਰਨਾ ਇਨਸਾਨ ਦੇ ਬੱਸ ਵਿੱਚ ਹੁੰਦੀ ਹੈ। ਉਹਨਾਂ ਨੇ ਕਿਹਾ ਮੈਂ ਜਨਮਿਆ ਜ਼ਰੂਰ ਹਾਂ ਹਿੰਦੂ ਧਰਮ ਦੇ ਵਿੱਚ, ਲੇਕਿਨ ਮਰਾਂਗਾ ਹਿੰਦੂ ਨਹੀਂ। ਉਸ ਵੇਲੇ ਕਾਸਟਿਜ਼ਮ ਦੇ ਕਰਕੇ ਦੁਖੀ ਹੋ ਕੇ ਉਹਨਾਂ ਨੇ ਗੱਲ ਕਹੀ ਸੀ। ਤਾਂ ਇਸ ਕਰਕੇ ਜਦੋਂ ਉਹਨਾਂ ਨੇ ਦੇਖਿਆ ਕਿ ਕਾਸਟਿਜ਼ਮ ਜ਼ਿਆਦਾ, ਉਹਨਾਂ ਨੇ ਸਾਰੇ ਧਰਮਾਂ ਦੀ ਸਟੱਡੀ ਕੀਤੀ, ਉਹਨਾਂ ਨੇ ਮੁਸਲਿਮ ਧਰਮ ਦੀ ਵੀ ਸਟੱਡੀ ਕੀਤੀ, ਸਿੱਖ ਧਰਮ ਦੀ ਵੀ ਸਟੱਡੀ ਕੀਤੀ, ਸਾਰੇ ਧਰਮਾਂ ਦੀ ਸਟੱਡੀ ਕੀਤੀ, ਔਰ ਮੁਸਲਿਮ ਧਰਮ ਵੱਲ ਵੀ ਗਏ। ਉੱਥੇ ਵੀ ਉਹਨਾਂ ਨੂੰ ਕੱਟੜਤਾ ਕੁਝ ਜ਼ਿਆਦਾ ਦਿਸੀ ਉਹਨਾਂ ਨੂੰ, ਤਾਂ ਫਿਰ ਸਿੱਖ ਧਰਮ ਵਿੱਚ ਵੀ ਗਏ। ਉਸ ਵੇਲੇ ਵੀ ਜਾਤ ਪਾਤ ਤੇ ਹੰਕਾਰੀ ਮਾਸਟਰ ਤਾਰਾ ਸਿੰਘ, ਉਹਨਾਂ ਨੇ ਉਹਨਾਂ ਨੂੰ ਸਿੱਖ ਧਰਮ ਅਡੋਪਟ ਕਰਨ ਤੋਂ ਇਨਕਾਰ ਕਰ ਦਿੱਤਾ ਕਿ ਜੇਕਰ ਇਹ ਚੂੜੇ ਜਮਾਨਾ ਨੂੰ ਨਾਲ ਲੈ ਕੇ ਅੰਮ੍ਰਿਤ ਛਕ ਲਿਆ, ਸਿੱਖ ਧਰਮ ਅਡੋਪਟ ਕਰ ਲਿਆ, ਤਾਂ ਸਾਡੇ ਧਰਮ ਦੇ ਤਾਂ ਕਬਜ਼ੇ ਸੀ, ਚੂੜੇ ਜਮਾਨਾ ਹੋ ਜਾਣਾ। ਤੇ ਬਾਬਾ ਸਾਹਿਬ ਨੂੰ ਮਜਬੂਰ ਹੋ ਕੇ ਉੱਥੇ ਉਸ ਵੇਲੇ ਬੁੱਧ ਧਰਮ ਵੱਲ ਜਾਣਾ ਪਿਆ ਸੀ, ਮਜਬੂਰੀ 'ਚ ਉਹਨਾਂ ਨੇ ਬੁੱਧ ਧਰਮ ਗ੍ਰਹਿਣ ਕੀਤਾ, ਖੁਸ਼ੀ ਨਾਲ ਨਹੀਂ। ਸੋ ਇਸ ਕਰਕੇ ਆਪਾਂ ਕਹਿੰਦੇ ਜਾਤ ਪਾਤ ਨਹੀਂ ਹੋਣੀ ਚਾਹੀਦੀ, ਕੋਈ ਵੀ ਧਰਮ ਹੈ, ਚਾਹੇ ਹਿੰਦੂ ਧਰਮ ਹੈ, ਕੋਈ ਵੀ ਧਰਮ ਹੈ, ਇਨਸਾਨ ਇਨਸਾਨ ਹੈ, ਇਨਸਾਨ ਨੂੰ ਇਨਸਾਨ ਸਮਝਣਾ ਚਾਹੀਦਾ, ਜਾਤ ਦੇ ਆਧਾਰ ਤੇ ਨਹੀਂ ਸਮਝਣਾ ਚਾਹੀਦਾ। ਜੀ ਦੇਖੋ, ਗੱਲ ਵੱਡੇ ਛੋਟੇ ਦੀ ਨਹੀਂ, ਗੱਲ ਸਤਿਕਾਰ ਦੀ ਹੈ। ਇੱਕ ਮਨੁਸਿਮਰਤੀ ਆਉਂਦੀ ਹੈ, ਮਨੁਸਿਮਰਤੀ ਸਾਰੇ ਜਣੇ ਪੜ੍ਹੀ ਹੋਗੀ ਕਈਆਂ ਨੇ ਸ਼ਾਇਦ। ਉਹਦੇ ਵਿੱਚ ਇੱਕ ਗੱਲ ਆਉਂਦੀ, ਕਿਸੇ ਨੇ ਪੁੱਛਿਆ ਉਹਨਾਂ ਨੂੰ ਕਿ ਜੇਕਰ ਕੋਈ ਬ੍ਰਾਹਮਣ ਬ੍ਰਾਹਮਣ ਕੋਈ ਬੰਦਗੀ ਕਰਦਾ ਪਰਮਾਤਮਾ, ਤੁਸੀਂ ਉਹਨੂੰ ਕੀ ਕਹੋਗੇ? ਤਾਂ ਉਹਨਾਂ ਨੇ ਕਿਹਾ ਭਗਵਾਨ, ਗੁਰੂ ਦਾ ਦਰਜਾ ਦੇਵਾਂਗੇ, ਉਹਨੂੰ ਭਗਵਾਨ ਮੰਨਾਂਗੇ। ਔਰ ਜੇ ਕੋਈ ਕਹਿੰਦੇ ਕਸ਼ਤਰੀ ਕਰਦਾ ਤਾਂ ਉਹਨੂੰ ਅਸੀਂ ਰਿਸ਼ੀ ਕਹਾਂਗੇ, ਜੇ ਕੋਈ ਵੈਸ਼ ਕਰਦਾ ਉਹਨੂੰ ਮੁਨੀ ਕਹਾਂਗੇ। ਕਹਿੰਦੇ ਜੇ ਮੰਨ ਲਓ ਕੋਈ ਸ਼ੂਦਰ ਭਗਤੀ ਕਰ ਲੈਂਦਾ ਤਾਂ ਉਹਨੂੰ ਕਹਿੰਦੇ ਉਹਨੂੰ ਭਗਤ ਕਹਾਂਗੇ। ਇਹ ਵੀ ਇੱਕ ਮਨੁਸਿਮਰਤੀ ਦੀ ਸੋਚ ਹੈ ਜਿਹੜਾ ਭਗਤ ਕਹਿ ਰਿਹਾ। ਅਸੀਂ ਇਹ ਨਹੀਂ ਕਹਿੰਦੇ ਕਿ ਭਗਤ ਵੱਡਾ ਜਾਂ ਸਤਿਗੁਰੂ ਵੱਡਾ, ਆਪਾਂ ਇਹ ਨਹੀਂ ਕਹਿੰਦੇ। ਜੇ ਇਹ ਗੱਲ ਆਉਂਦੀ ਆ ਤਾਂ ਕੀ ਉਹ ਮੰਨਣ ਨੂੰ ਤਿਆਰ ਹੈ ਕਿ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੂੰ ਕਦੀ ਉਹ ਭਗਤ ਕਹਿਣਗੇ? ਗੱਲ ਤਾਂ ਸੋਚ ਦੀ ਆ, ਆਪਾਂ ਭਗਤ ਦੀ ਸਤਿਗੁਰੂ ਦੀ ਗੱਲ ਨਹੀਂ ਕਰਦੇ, ਗੱਲ ਸੋਚ ਦੀ ਹੈ ਸਤਿਕਾਰ ਦੀ, ਕਿ ਆਪਾਂ ਸਤਿਕਾਰ ਕਿਸ ਤਰੀਕੇ ਨਾਲ ਕਿਸ ਚੀਜ਼ ਨਾਲ ਕਹਿੰਦੇ ਆ। ਆਪਾਂ ਅੱਜ ਦੇਖਦੇ ਹਾਂ SC ST ਦੇ ਪਰਚੇ ਹੁੰਦੇ ਆ, ਅੱਜ ਸ਼ਰਿਆਮ ਗਾਣੇ ਆਉਂਦੇ ਆ, ਰੋਹਬ ਚਮਾਰਾਂ ਦਾ, ਡੇਂਜਰ ਚਮਾਰ, ਅਣਖੀ ਚਮਾਰ, ਕਿੰਨੇ ਗਾਣੇ ਆਉਂਦੇ ਆ। ਲੇਕਿਨ ਕਹਿਣ ਦਾ ਨਜ਼ਰੀਆ ਅਲੱਗ ਅਲੱਗ ਹੁੰਦਾ, ਕੋਈ ਕਹਿੰਦਾ ਉਹ ਚਮਾਰਾ ਪਰਚਾ ਹੋ ਜਾਂਦਾ, ਰਿਸਪੈਕਟ ਕਰਨੀ, ਰਿਸਪੈਕਟ ਦੇ ਨਾਲ ਵੀ ਬੁਲਾਇਆ ਜਾ ਸਕਦਾ। ਗੱਲ ਰਿਸਪੈਕਟ ਦੀ ਆ, ਗੱਲ ਸਤਿਕਾਰ ਦੀ ਆ, ਗੱਲ ਇਹ ਨਹੀਂ ਕਿ ਤੁਸੀਂ ਕਿਸ ਤਰੀਕੇ ਨਾਲ ਬੁਲਾਉਂਦੇ ਹੋ। ਉਹ ਚੀਜ਼ ਜਿਹੜੀ ਆ ਕਿ ਉਹ ਸ਼੍ਰੋਮਣੀ ਕਮੇਟੀ ਦੇ ਵੱਲੋਂ ਅੱਜ ਤੱਕ ਜਦੋਂ ਦੀ ਵੀ ਸ਼੍ਰੋਮਣੀ ਕਮੇਟੀ ਬਣੀ ਆ ਅੱਜ ਤੱਕ ਉਹ ਨਹੀਂ ਮਿਲੀ। ਬਿਲਕੁਲ ਜੀ, ਬਿਲਕੁਲ ਬਿਲਕੁਲ, ਨੀਚ ਦਿਖਾਉਣ ਦੇ ਲਈ ਹੀ ਕੀਤਾ ਜਾਂਦਾ। ਜੇ ਨਹੀਂ ਦਿਖਾਇਆ ਜਾਂਦਾ, ਅੱਜ ਤੱਕ ਅਕਾਲ ਤਖਤ ਦੇ ਉੱਤੇ ਸਤਿਗੁਰੂ ਰਵਿਦਾਸ ਮਹਾਰਾਜ ਦਾ ਜਨਮ ਦਿਹਾੜਾ ਨਾ ਮਨਾਇਆ ਜਾਂਦਾ, ਅੱਜ ਤੱਕ ਸਤਿਗੁਰੂ ਕਬੀਰ ਮਹਾਰਾਜ ਦਾ ਨਾ ਮਨਾਇਆ ਜਾਂਦਾ, ਅੱਜ ਤੱਕ ਬਾਬਾ ਫਰੀਦ ਜਾਂ ਹੋਰ ਜਿੰਨੇ ਵੀ ਮਹਾਂਪੁਰਸ਼ ਉਹਨਾਂ ਦਾ ਜਨਮ ਦਿਹਾੜਾ ਕਿਉਂ ਮਨਾਇਆ ਜਾਂਦਾ? ਅਕਾਲ ਤਖਤ ਦੇ ਉੱਤੇ ਨਹੀਂ ਮਨਾਇਆ ਜਾਂਦਾ, ਅਕਾਲ ਤਖਤ ਦੇ ਉੱਤੇ ਨਹੀਂ ਮਨਾਇਆ ਜਾਂਦਾ। ਅਕਾਲ ਜੀ ਨਹੀਂ ਜੀ, ਦਰਬਾਰ ਸਾਹਿਬ ਦੇ ਪਿੱਛੇ ਇੱਕ ਛੋਟਾ ਹਾਲ ਹੈ, ਜਿੱਦਾਂ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਾ ਮੰਨਦੇ, ਆਪਾਂ ਕਹਿੰਦੇ ਵੀ ਦਸਾਂ ਨੂੰ ਗੁਰੂ ਮੰਨਦੇ ਹਾਂ ਆਪਾਂ, ਲੇਕਿਨ ਬਾਣੀ ਵਿੱਚ ਛੇਆਂ ਦੀ ਆ ਜਿਹਨਾਂ ਨੂੰ ਆਪਾਂ ਗੁਰੂ ਮੰਨਦੇ ਹਾਂ, ਚਾਰਾਂ ਦੀ ਬਾਣੀ ਨਹੀਂ ਹੈਗੀ। ਲੇਕਿਨ ਉਹਨਾਂ ਚਾਰਾਂ ਦੇ ਵੀ ਜਨਮ ਦਿਹਾੜੇ ਸ਼੍ਰੀ ਦਿਹਾੜੇ ਮਨਾਏ ਜਾਂਦੇ ਆ, ਜਿਹਨਾਂ ਦੀ ਬਾਣੀ ਵੀ ਹੈ ਨਹੀਂ ਗ੍ਰੰਥ ਸਾਹਿਬ ਦੇ ਵਿੱਚ। ਨਹੀਂ ਜੀ, ਅਕਾਲ ਤਖ਼ਤ ਦੀ ਬੈਕ ਸਾਈਡ ਤੇ ਮੰਜੀ ਸਾਹਿਬ ਹੈ, ਉੱਥੇ ਮਨਾਇਆ, ਉਹ ਵੀ 13 ਸਾਲ ਹੋਏ ਸ਼ੁਰੂ ਕੀਤਾ, 13 ਸਾਲ ਤੋਂ ਸ਼ੁਰੂ ਕੀਤਾ ਉਹਨਾਂ ਨੇ, ਨਹੀਂ ਤਾਂ ਕਦੀ ਨੀ ਮਨਾਇਆ ਜੀ ਉਹਨਾਂ ਨੇ। ਅਕਾਲ ਤਖ਼ਤ ਦੇ ਉੱਤੇ ਅੱਜ ਤੱਕ ਨਹੀਂ ਮਨਾਇਆ ਜਾਂਦਾ, ਅਕਾਲ ਤਖ਼ਤ ਦੇ ਦਸਾਂ ਹੀ ਗੁਰੂਆਂ ਦਾ ਮਨਾਇਆ ਜਾਂਦਾ। ਅੱਜ ਤੱਕ ਨਹੀਂ ਜਾਰੀ ਕੀਤਾ ਜੀ,
ਜੀ ਨਹੀਂ ਕਿਸੇ ਆਪਾਂ ਜਲੰਧਰ 'ਚ ਲਾ ਲਈ ਆਪਾਂ ਦੂਰ ਕੀ ਜਾਣਾ ਜਲੰਧਰ 'ਚ ਕਿੰਨੇ ਗੁਰਦੁਆਰੇ ਨੇ ਸਿੰਘ ਸਭਾ ਦੇ ਕਦੀ ਤੁਸੀਂ ਵੇਖਿਆ ਕਿ ਕਿਸੇ ਗੁਰੂ ਘਰ ਦੇ ਅੰਦਰ ਗੁਰੂ ਰਵਿਦਾਸ ਮਹਾਰਾਜ ਦਾ ਜਨਮਦਿਨ ਮਨਾਇਆ ਗਿਆ ਹੋਵੇ ਲੇਕਿਨ ਮੈਂ ਹਜ਼ਾਰਾਂ ਹੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਦਿਖਾ ਸਕਦਾ ਜਿੱਥੇ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਵੀ ਜਨਮ ਦਿਹਾੜਾ ਮਨਾਇਆ ਜਾਂਦਾ ਗੁਰੂ ਗੋਬਿੰਦ ਸਿੰਘ ਜੀ ਦਾ ਵੀ ਜਨਮ ਦਿਹਾੜਾ ਮਨਾਇਆ ਜਾਂਦਾ ਗੁਰੂ ਤੇਗ ਬਹਾਦਰ ਜੀ ਦਾ ਵੀ ਮਨਾਇਆ ਜਾਂਦਾ ਮੈਂ ਹਜ਼ਾਰਾਂ ਹੀ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਘਰ ਦਿਖਾ ਸਕਦਾ ਜਿੱਥੇ ਮਨਾਏ ਜਾਂਦੇ ਆ ਅਸੀਂ ਮਨਾਉਂਦੇ ਹਾਂ ਅਸੀਂ ਫਰਕ ਨਹੀਂ ਅਸੀਂ ਸਤਿਕਾਰ ਕਰਦੇ ਹਾਂ ਸਾਰੇ ਮਹਾਂਪੁਰਸ਼ਾਂ ਦਾ ਸਾਰੇ ਗੁਰੂਆਂ ਦਾ ਸਤਿਕਾਰ ਕਰਦੇ ਹਾਂ ਲੇਕਿਨ ਅਣਗੌਲਿਆ ਕੀਤਾ ਗਿਆ ਸਾਰੇ ਰਹਿਬਰਾਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਆਧਾਰ ਤੇ ਜੇ ਅੱਜ ਉਹ ਕਹਿੰਦੇ ਨਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਗੁਰੂ ਰਵਿਦਾਸ ਮਹਾਰਾਜ ਨੂੰ ਭਗਤ ਕਿਹਾ ਤਾਂ ਆਪਾਂ ਕਹਿੰਦੇ ਵੀ ਭਾਈ ਠੀਕ ਆ ਆਪਾਂ ਪਹਿਲੇ ਕਹਿੰਦੇ ਆਪਣੀ ਮਰਿਆਦਾ ਤਾਂ ਲਾਗੂ ਕਰੋ ਜਿੱਥੇ ਜਿੱਥੇ ਵੀ ਹੈਗੇ ਆ ਮਰਿਆਦਾ ਲਾਗੂ ਕਰੋ ਤੁਸੀਂ ਕਰੋ ਜਿੱਥੇ ਜਿੱਥੇ ਗ੍ਰੰਥ ਸਾਹਿਬ ਪਏ ਆ ਉੱਥੇ ਚੜਾਓ ਨਿਸ਼ਾਨ ਸਾਹਿਬ ਖੰਡੇ ਸਾਹਿਬ ਦੇ ਚੜਾਓ ਉੱਥੇ ਲਿਜਾ ਕੇ ਆਪਣੇ ਪਾਠੀ ਬਿਠਾਓ ਉੱਥੇ ਤੇ ਕਰਾਓ ਆਪਣੀ ਮਰਿਆਦਾ ਲਾਗੂ ਜੇ ਮਰਿਆਦਾ ਲਾਗੂ ਕਰਨੀ ਤਾਂ ਇੱਕ ਲਾਗੂ ਹੋਣੀ ਚਾਹੀਦੀ ਆ ਜੇ ਨਹੀਂ ਤਾਂ ਇੱਕ ਨੂੰ ਧਾਰਨੀ ਬਣਾ ਕੇ ਇੱਕ ਨੂੰ ਟਾਰਗੇਟ ਕਰਕੇ ਨਹੀਂ ਹੋਣਾ ਚਾਹੀਦਾ ਬਰਾਬਰਤਾ ਹੋਣੀ ਚਾਹੀਦੀ ਆ ਤੁਸੀਂ ਇਹ ਦੇਖ ਲਓ ਕਿ ਮਹੱਲੇ ਦੇ ਵਿੱਚ ਇੱਕ ਘਰ ਦੇ ਮੂਹਰੇ ਨਾਲੀ ਵਗਦੀ ਹੁੰਦੀ ਹੈ ਨਾ ਉਹਦੇ ਵਿੱਚ ਗੁਆਂਢੀਆਂ ਦਾ ਕੂੜਾ ਆ ਜਾਵੇ ਤਾਂ ਲੜਾਈ ਹੋ ਜਾਂਦੀ ਆ ਜਦੋਂ ਪੰਚਾਇਤ ਦੇ ਵਿੱਚ ਲੜਾਈ ਜਾਂਦੀ ਆ ਜੇ ਨਹੀਂ ਸਤਿਕਾਰ ਮਿਲਦਾ ਉਹ ਥਾਣੇ ਕਚਹਿਰੀ ਜਾਂਦੇ ਆ ਆਖਿਰ ਤੱਕ ਲੜਾਈ ਲੜਦੇ ਨਾ ਸਤਿਕਾਰ ਲਈ ਤੇ ਅਸੀਂ ਵੀ ਆਪਣੇ ਬਾਪ ਦੇ ਸਤਿਕਾਰ ਲਈ ਜਿੱਥੇ ਤੱਕ ਸਾਡੇ ਕੋਲ ਯਾਦ ਹੋਇਆ ਜਾਵਾਂਗੇ ਆਪਾਂ ਆਪਣੇ ਬਾਪ ਦਾ ਸਤਿਕਾਰ ਚਾਹੁੰਦੇ ਹਾਂ ਸਾਰੇ ਹੀ ਮਹਾਂਪੁਰਸ਼ਾਂ ਦਾ ਸਤਿਕਾਰ ਚਾਹੁੰਦੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਜਦੋਂ ਅਸੀਂ ਸਤਿਕਾਰ ਕਰਦੇ ਹਾਂ ਆਟੋਮੈਟਿਕਲੀ ਜੇ ਅਸੀਂ ਤੁਹਾਡੇ ਬਾਪ ਦਾ ਸਤਿਕਾਰ ਕਰਦੇ ਹਾਂ ਤੁਹਾਡਾ ਵੀ ਫਰਜ਼ ਬਣਦਾ ਸਾਡੇ ਬਾਪ ਦਾ ਸਤਿਕਾਰ ਕਰਨਾ ਜੀ ਨਹੀਂ ਇਸ ਟੋਪਿਕ ਤੇ ਗੱਲ ਨਹੀਂ ਹੋਈ ਸਿਰਫ ਇੰਨੀ ਗੱਲ ਕੱਲ ਹੋਈ ਹੈ ਕਿ ਪ੍ਰਧਾਨ ਸਾਹਿਬ ਬਿਜ਼ੀ ਹੈ ਜਿਹੜੇ ਉਹਨਾਂ ਦੇ ਹੋਣਗੇ ਪੀਏ ਉਹਨਾਂ ਵੀ ਪ੍ਰਧਾਨ ਸਾਹਿਬ ਬਿਜ਼ੀ ਹੈ ਤੁਹਾਡੇ ਨਾਲ ਕੱਲ ਗੱਲ ਕਰਕੇ ਤੇ ਤੁਹਾਡੇ ਸਮਾਂ ਦੇਣਗੇ ਆ ਗੱਲ ਹੋਈ ਸੀ ਇਹ ਨਹੀਂ ਪਤਾ ਨਹੀਂ ਸਮਾਂ ਦੇਣਾ ਜਾਂ ਨਹੀਂ ਦੇਣਾ ਗੱਲ ਵੱਖਰੀ ਆ ਇਹ ਨਹੀਂ ਪਤਾ ਦੇਣਾ ਜਾਂ ਨਹੀਂ ਦੇਣਾ ਨਹੀਂ 27 ਤੱਕ ਨਹੀਂ ਅਸੀਂ ਤਾਂ ਵੇਟ ਅੱਜ ਵੀ ਅਸੀਂ ਤਾਂ ਵੇਟ ਹੀ ਕਰਦੇ ਜਾਂਦੇ ਚਿੱਠੀ 13 ਤਰੀਕ ਦੀ ਜਾਰੀ ਹੋਈ ਆ ਉਦੋਂ ਦੀ ਅਸੀਂ ਗੱਲ ਕੀਤੀ ਹੋਈ ਆ ਅਸੀਂ ਆਪਣੇ ਸੰਤ ਸਮਾਜ ਨਾਲ ਵੀ ਸਾਰਿਆਂ ਨਾਲ ਗੱਲ ਕੀਤੀ ਆ ਔਰ ਉਹਨਾਂ ਨੇ ਕਿਉਂ ਇਹ ਲੈਟਰ ਜਿਹੜੀ ਆ ਸਾਨੂੰ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਦਿੱਤੀ ਆ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਇੱਕ ਕੈਸਟ ਕੱਢੀ ਆ ਗੁਰੂ ਪਿਛਲੇ ਦਿਨੀ ਕਿ ਗੁਰੂ ਰਵਿਦਾਸ ਦੇ ਪਾਟੇ ਹੋਏ ਕੱਪੜੇ ਗੁਰੂ ਰਵਿਦਾਸ ਦੇ ਪਾਟੇ ਹੋਏ ਕੱਪੜੇ ਅੰਦਰੋਂ ਰੇਸ਼ਮੀ ਰੇਸ਼ਮ ਉਹਨਾਂ ਨੇ ਇਹ ਕੈਸਟ ਕੱਢੀ ਕਥਾ ਦੀ ਕੱਢੀ ਆ ਜਦੋਂ ਅਸੀਂ ਉਹਨਾਂ ਇਸ ਟੋਪਿਕ ਤੇ ਗੱਲ ਕੀਤੀ ਤਾਂ ਉਹਨੇ ਫਿਰ ਮੈਨੂੰ ਕਹਿੰਦਾ ਜੀ ਮੈਨੂੰ ਅਕਾਲ ਤਖ਼ਤ ਦਾ ਹੁਕਮ ਆ ਉਹਨੇ ਮੈਨੂੰ ਚਿੱਠੀ ਭੇਜੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ ਚਿੱਠੀ ਭੇਜੀ ਹੈ ਉਹਨੇ ਚਿੱਠੀ ਭੇਜੀ ਵੀ ਆਹ ਚਿੱਠੀ ਆ ਜੀ ਜਾਰੀ ਹੋਈ ਅਸੀਂ ਇਹਦੇ ਆਧਾਰ ਤੇ ਕਰਦੇ ਹਾਂ ਅਸੀਂ ਆਪਣੇ ਤੌਰ ਤੇ ਨਹੀਂ ਗੁਰੂ ਲਿਖ ਸਕਦੇ ਨਹੀਂ ਸਤਿਗੁਰੂ ਲਿਖ ਸਕਦੇ ਵੀ ਅਕਾਲ ਤਖ਼ਤ ਦੇ ਜੋ ਹੈੱਡ ਗ੍ਰੰਥੀ ਆ ਗਿਆਨੀ ਰਘਵੀਰ ਸਿੰਘ ਜੀ ਉਹਨਾਂ ਦੀ ਚਿੱਠੀ ਆ ਉਹਨੇ ਦੋ ਚਿੱਠੀਆਂ ਭੇਜੀਆਂ ਆਪਣੇ ਚਲੋ ਆਪਾਂ ਇੱਕ ਚਿੱਠੀ ਸਾਰੇ ਸਾਹਮਣੇ ਲੈਂਦੇ ਦੂਜੀ ਚਿੱਠੀ ਵੀ ਆ ਦੂਜੀ ਚਿੱਠੀ ਵੀ ਉਹਨਾਂ ਨੇ ਭੇਜੀ ਜਿਹੜੀ ਕੀਰਤਨੀਆਂ ਬਾਰੇ ਹੋਰ ਵੀ ਗੁਰੂ ਘਰਾਂ ਮਰਿਆਦਾਂ ਬਾਰੇ ਵੀ ਆ ਉਹ ਵੀ ਉਹਨਾਂ ਨੇ ਜਾਰੀ ਕੀਤੀ ਅਸੀਂ ਲਾਗੂ ਕਰਾਂਗੇ ਅਸੀਂ ਆਪਣੇ ਡੇਰਿਆਂ ਵਿੱਚ ਵੀ ਸਾਰਿਆਂ ਨੂੰ ਭੇਜਦੀ ਆ ਤੇ ਆਪਾਂ ਤਾਂ ਉਹਨਾਂ ਨੂੰ ਵੀ ਕਹੋ ਭਾਈ ਜਾਂਦਾ ਇੱਕ ਪਾਸੇ ਹੋ ਜਾਓ ਜਾਂ ਜੇ ਤੁਸੀਂ ਗੁਰੂ ਗ੍ਰੰਥ ਸਾਹਿਬ ਰੱਖੇ ਬੈਠੇ ਵੀ ਉਹਨਾਂ ਦੀ ਮਰਿਆਦਾ ਨੂੰ ਅਡੋਪਟ ਕਰੋ ਦੋ ਪਾਸੇ ਨਾ ਹੋਵੋ ਇੱਕ ਪਾਸੇ ਹੋ ਜਾਂ ਇੱਧਰ ਹੋ ਜਾਓ ਜਾਂ ਉੱਧਰ ਹੋ ਜਾਓ ਮਰਿਆਦਾ ਇੱਕ ਦੀ ਲਾਗੂ ਕਰਨੀ ਪੈਣੀ ਆ ਜਾਂ ਰਵਿਦਾਸੀਆ ਧਰਮ ਦੀ ਮਰਿਆਦਾ ਲਾਗੂ ਕਰਨੀ ਪੈਣੀ ਆ ਜੇ ਤੁਸੀਂ ਗੁਰੂ ਰਵਿਦਾਸ ਮਹਾਰਾਜ ਮੰਨਦੇ ਤਾਂ ਗੁਰੂ ਰਵਿਦਾਸ ਦੀ ਵਿਚਾਰ ਧਰਮ ਲਾਗੂ ਚਲੋ ਜੇ ਗੁਰੂ ਗ੍ਰੰਥ ਸਾਹਿਬ ਰੱਖ ਕੇ ਬੈਠੇ ਆ ਤਾਂ ਫਿਰ ਸਿੱਖ ਧਰਮ ਦੀ ਮਰਿਆਦਾ ਜਿਹੜੀ ਵੀ ਹੈਗੀ ਆ ਚਾਹੇ ਉਹ ਚੰਗੀ ਆ ਚਾਹੇ ਮਾੜੀ ਆ ਆਪਾਂ ਨੂੰ ਚੰਗੀ ਕਹਾਂਗੇ ਉਹਨਾਂ ਨੇ ਚੰਗੀ ਕੋਈ ਧਰਮ ਕੋਈ ਮਾੜਾ ਨਹੀਂ ਹੁੰਦਾ ਧਰਮ ਨੂੰ ਚਲਾਉਣ ਵਾਲੇ ਮਾੜੇ ਹੁੰਦੇ ਆ ਉਹ ਮਰਿਆਦਾ ਦੇ ਅਨੁਸਾਰ ਚੱਲੋ ਨਹੀਂ ਮਰਿਆਦਾ ਤਾਂ ਹੋਣੀ ਕੀ ਚਾਹੀਦੀ ਹੈ ਮਰਿਆਦਾ ਹੋਣੀ ਕੀ ਚਾਹੀਦੀ ਹੈ ਮੈਂ ਕਿ ਮਰਿਆਦਾ ਯਾਰ ਅਲੱਗ ਅਲੱਗ ਧਰਮ ਚਲਾਉਣ ਦੇ ਅਲੱਗ ਅਲੱਗ ਮਰਿਆਦਾ ਹੁੰਦੀਆਂ ਅਸੀਂ ਰਵਿਦਾਸੀਆ ਧਰਮ ਚਲਾਉਂਦੇ ਹਾਂ ਰਵਿਦਾਸੀਆ ਧਰਮ ਦੀਆਂ ਮਰਿਆਦਾ ਕਿ ਸਤਿਕਾਰ ਕਰਨਾ ਹਰ ਇੱਕ ਇਨਸਾਨ ਨੂੰ ਬਰਾਬਰ ਰੱਖਣਾ ਕਿਸੇ ਨੂੰ ਜਾਤ ਪਾਤ ਕਹਿੰਦੇ ਜੀ ਕੋਈ ਵਾਲਮੀਕੀ ਰਵਿਦਾਸੀਆ ਧਰਮ ਅਡੋਪਟ ਕਰਦਾ ਉਹਨੂੰ ਵਾਲਮੀਕੀ ਰਵਿਦਾਸੀਆ ਨਹੀਂ ਕਿਹਾ ਜਾਂਦਾ
ਕੱਲਾ ਰਵਦਾਸੀਆ, ਜੇ ਕੋਈ ਝਿਊਰ ਵਾਲਮੀਕੀ ਝਿਊਰ ਰਵਦਾਸੀਆ ਬਣਦਾ ਕੱਲਾ ਰਵਦਾਸੀਆ ਨੋ ਝਿਊਰ ਰਵਦਾਸੀਆ, ਜੇਕਰ ਕੋਈ ਰਾਮਗੜੀਆ ਰਵਦਾਸੀਆ ਬਣਦਾ ਤੇ ਨੋਟ ਰਾਮਗੜੀਆ ਰਵਦਾਸੀਆ, ਜੇ ਕੋਈ ਤਰਖਾਣ ਬਣਦਾ ਸਿਰਫ ਰਵਦਾਸੀਆ। ਜਾਤ ਪਾਤ ਖਤਮ ਹੋਣੀ ਚਾਹੀਦੀ ਹੈ, ਮਰਿਆਦਾ ਸਭ ਦਾ ਸਤਿਕਾਰ ਹੋਣਾ ਚਾਹੀਦਾ। ਜੇਕਰ ਅਸੀਂ ਗੋਲਕ ਵਿੱਚ ਮਾਇਆ ਦੇ ਲਈ ਜਾਤ ਪਾਤ ਨਹੀਂ ਦੇਖਦੇ ਨਾ, ਤਾਂ ਫਿਰ ਸੇਵਾ ਦੇ ਵਿੱਚ ਵੀ ਸਤਿਕਾਰ ਦੇ ਵਿੱਚ ਵੀ ਕੋਈ ਜਾਤ ਪਾਤ ਨਹੀਂ ਹੋਣੀ ਚਾਹੀਦੀ। ਜਿਹੜੇ ਵੀ ਕਾਨੂੰਨ ਦੇ, ਜੇ ਦੇਸ਼ ਚੱਲਦਾ ਦੇਸ਼ ਸੰਵਿਧਾਨ ਦੇ ਮੁਤਾਬਕ ਚੱਲਦਾ, ਸੰਵਿਧਾਨ ਦੀਆਂ ਮਰਿਆਦਾਵਾਂ। ਜੇ ਬੁੱਧ ਧਰਮ ਚੱਲਦਾ ਬੁੱਧ ਧਰਮ ਦੀਆਂ ਬਾਈ ਪ੍ਰਤੀਗਿਆਵਾਂ ਉਹਦੀਆਂ ਮਰਿਆਦਾਵਾਂ, ਸਿੱਖ ਧਰਮ ਚੱਲਦਾ ਸਿੱਖ ਧਰਮ ਦੀ ਰਹਿਤ ਮਰਿਆਦਾ, ਉਹ ਰਹਿਤ ਮਰਿਆਦਾ ਜਿਹੜੀ ਵੀ ਉਹਨਾਂ ਦੀ ਬਣੀ ਹੋਈ ਆ ਉਸ ਮਰਿਆਦਾ ਮੁਤਾਬਕ ਹੀ ਚੱਲਣਾ ਚਾਹੀਦਾ। ਚਲੋ ਆਉਣ ਦੀ ਰਿਪੋਰਟ ਮੈਂ ਗੱਲ ਕਰਾਂਗਾ ਕਿ ਪ੍ਰੈਸ ਵਿੱਚ ਵੀ ਜਿੰਨੀ ਇੱਥੇ ਦੀ ਹੈਗੀ ਆ ਨਹੀਂ ਜਾਤ ਪਾਤ ਹੋਣੀ ਚਾਹੀਦੀ, ਜੋ ਆਪਾਂ ਨੂੰ ਇੱਥੇ ਵੀ ਵੇਖਣ ਨੂੰ ਮਿਲੀ ਆ। ਮੈਂ ਇਹ ਗੱਲ ਆਪ ਜੀ ਦੀ ਨੌਲੇਜ ਦੱਸ ਦਿਆਂ, ਪ੍ਰੈਸ ਕਾਨਫਰੰਸ ਚੱਲਦੀ ਸੀ, ਜਿਹੜੇ ਤੁਹਾਡੇ ਪ੍ਰੈਸ ਰਿਪੋਰਟਰ ਵਿੱਚ ਛੱਡ ਕੇ ਚਲੇ ਗਏ, ਕਹਿੰਦੇ ਨਹੀਂ ਯਾਰ ਆਪਾਂ ਨਹੀਂ ਗੱਲ ਸੁਣੀ, ਉਹ ਵਿੱਚ ਇਹਦਾ ਬੋਲੇ ਵੀ ਨਾਲੇ ਵੀ ਯਾਰ ਆਪਾਂ ਨਹੀਂ ਗੱਲ ਸੁਣੀ, ਦੋਨੇ ਸਰਦਾਰ ਸੀ, ਚਲੋ ਆਪਾਂ ਨਹੀਂ ਕਹਿੰਦੇ ਆਪਾਂ ਫਰਕ ਨਹੀਂ ਕਰਦੇ, ਉਹ ਦੋਨੇ ਵਿੱਚੋਂ ਚੱਲਦੀ ਉੱਠ ਕੇ ਚਲ ਗਏ। ਇਹ ਆਪਾਂ ਪ੍ਰੈਸ ਕਲੱਬ ਦੇ ਵਿੱਚ ਆਏ ਹਾਂ, ਬੁੱਕ ਕਰਕੇ ਆਏ ਹਾਂ, ਜੇ ਆਪਾਂ ਇੱਥੇ ਜੁੜੇ ਹੋਏ ਹਾਂ। ਇਹ ਸ਼ਬਦ ਉਹਨਾਂ ਨੇ ਬੋਲਿਆ ਆ, ਹਾਂਜੀ ਬੋਲਿਆ ਸ਼ਬਦ, ਮੈਂ ਕਹਿ ਰਿਹਾ ਮੈਂ ਸ਼ਬਦ ਬੋਲਿਆ ਕਹਿ ਰਿਹਾ ਮੈਂ, ਹਾਂਜੀ ਹਾਂਜੀ ਲੈ ਲਿਆ, ਸੁਣ ਲਈ, ਚਲੇ ਜਾਓ ਚਲੇ ਜਾਓ ਚਲੇ ਜਾਓ, ਮੈਂ ਕਿਹਾ ਚਲੇ ਜਾਓ ਕੋਈ ਗੱਲ ਨੀ, ਪਰ ਜਿਹੜਾ ਸ਼ਬਦ ਬੋਲਿਆ ਮੈਂ ਉਹ ਗੱਲ ਕਰ ਰਿਹਾ ਮੈਂ, ਛੱਡ ਯਾਰ ਨਹੀਂ ਚਲੀਏ, ਬੋਲਿਆ ਸ਼ਬਦ ਦੀ ਮੈਂ ਗੱਲ ਕਰਦਾ ਮੈਂ। ਚਲੋ ਮਸਲਾ ਜਿਹੜਾ ਦੱਸਿਆ ਗਿਆ ਪਹਿਲਾਂ, ਚਲੋ ਪਰ ਆਹ ਸ਼ਬਦ ਨਹੀਂ ਬੋਲਿਆ, ਛੱਡ ਪਰੇ ਯਾਰ ਚਲੀਏ, ਆਹ ਗੱਲ ਨਹੀਂ ਬੋਲਣੀ ਚਾਹੀਦੀ। ਨਹੀਂ ਸਹੀ ਸੀ ਇਹਨਾਂ ਦਾ, ਉਹ ਦੋ ਤਿੰਨ ਵਾਰੀ ਭਾਈ ਦੋਨੇ ਜਣੇ ਗਲਤ ਬੋਲੇ ਦੋ ਤਿੰਨ ਵਾਰੀ। ਮੈਂ ਸਾਰੀ ਪ੍ਰੈਸ ਦਾ ਕੋਟ ਐਂਡ ਕੋਟ ਧੰਨਵਾਦ ਕਰਦਾ ਜਿਹਨਾਂ ਨੇ ਸਾਡੀ ਗੱਲ ਉੱਥੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ, ਬਹੁਤ ਬਹੁਤ ਧੰਨਵਾਦ ਸਮੁੱਚੀ ਪ੍ਰੈਸ ਦਾ ਤਹਿ ਦਿਲ ਤੋਂ।